जसटीवी देख रहे हो तुसीं, मैं केपी सिंह टू द पॉइंट तुहाडा सब दा स्वागत करता। जिस दिन बाबा साहब डॉक्टर भीम राव अंबेडकर नूं याद किया जा रहा, उस दिन पंजाब दे विच सियासत है दलित दे मुद्दे तपी हुई है। संविधान दे मुद्दे ते गल होनी चाहीदी है, डॉक्टर अंबेडकर दे मुद्दे ते गल होनी चाहीदी है, दलितां दे लई कोई कुछ किया क्या इस ते गल होनी चाहीदी। इस दे विचाले गल हो रही है डिप्टी सीएम दलित चेहरा होवेगा, यह गल की है श्रोमणी अकाली दल ने। श्रोमणी अकाली दल ने यह गल क्यों की है, बाकी पार्टियों तो किन्ना वखरा कर दिता, तो बीजेपी इस पर की प्रतिक्रम दे रही है, कांग्रेस की कह रही है, आम आदमी पार्टी की कह रही है, सब कुछ जानना जरूरी है। पर सब के विचाले दलितों का सवाल कहीं छोटा ना हो जाए, क्योंकि पंजाब में सब तो वध आबादी दलितों की है। तो असी एको सवाल पूछांगे, दलित कार्ड पिछे केड़ी प्लानिंग। जो डिप्टी सीएम है दलित परिवार चो लेवे, एससी परिवार चो अभी डिप्टी सियासत कहती की है। पहलां सुन लीए, सुखबीर सिंह बादल ने बयान दिता, तो उस तो बाद बयान की झड़ी लग गई। पहलां सुन लीए, उस तो बाद डिबेट अगे बतावांगे। श्रोमणी अकाली दल परमात्मा मेहर करे सरकार बनाए, ते जो डिप्टी सीएम है असी दलित परिवार चो लेवांगे, एससी परिवार चो असी डिप्टी सीएम। सोशल सिक्योरिटी पेंशन असी इहनू 100 तो 200 लियाए से पहला 2000 पुराने जमाने, फिर असी अकाली दल ने इहनू कुछ नहीं किया, फिर असी 2500 तो तक लै गए से 2006 विच, फिर अकाली दल की सरकार आई 7 तो 12, इन्होंने भी नहीं कुछ किया कदे नहीं। आई डोंट नॉट नो, मैनू समझ नहीं आती। आ सुखबीर बादल जो मर्जी इतने बोली जाए, मैं बनाऊँगा फलाना बनाऊँगा, जरा मैंने कहीं दिखा तो दौ कि कुछ तुम्हें किया भी है समाज वास्ते। सिर्फ सिर्फ मैं समझा नारे ने कि पंजाब के लोगों को पता है कि किस तरह दलित बच्चों का वजीफा, किस तरह स्कॉलरशिप स्कैम प्रकाश सिंह बादल की सरकार च होया, सुखबीर सिंह बादल की सरकार च होया, लखा ही विद्यार्थी, हजारा ही विद्यार्थी जिहड़े कि दलित विद्यार्थी वह सिक्ख्या तो वांझे रह गए। पंजाब के दलितों जिहड़ियां सहूलतां मिलदियां सी बिल्कुल बंद हो चुकी सी, इहदे राज दे विच अज ड्रामे कर रहे हैं कि बच्चे बच्चे को पता है कि अकाली दल एक धोखेबाज पार्टी है, अकाली दल पंजाब सब तो नफरत वाली पार्टी बन चुके हैं। सो इसे गल करके कदे दलितों डिप्टी बना डिप्टी सीएम बनाने की गल करते हैं, कदे होर लाड़े लाने की गल करते हैं। अज बच्चे बच्चे को पता है कि परिवारक पार्टी आ, सिद्धांतों तो उखड़ी हुई पार्टी आ। अज केंद्र च एक मंत्री है पंजाब तो एससी भाईचारे का, बीजेपी ने बनाया। असी कभी इंसाफ ही नहीं दिता एससी भाईचारे, कभी कांग्रेस की सत्ता रही, कभी मुख्यमंत्री बनाया एससी भाईचारे का। भारतीय जनता पार्टी की पंजाब च सरकार आएगी, असी मुख्यमंत्री बनावांगे, उप नहीं मुख्यमंत्री बनावांगे एससी भाईचारे का। और एससी भाईचारे का कैप्टन साहब सुखबीर जी, पंजाब के अंदर एससी भाईचारे को इंसाफ चाहिए, झूठ नहीं वादा नहीं। बड़ा सवाल है इस डिबेट के जो पूछा, बड़ा सवाल ये असं पूछा 2022 लिए पंजाब दी सियासी धिरां दलितां सहारे क्यों। इस सवाल पर बहस होगी, पैनल साडा मौजूद है, मैं तुहाडा तारुफ करा रहा, तो बस उस तो बाद डिबेट शुरू करते हैं। चरणजीत सिंह बराड़ श्रोमणी अकाली दल के बुलाए हैं, तो चरणजीत सिंह बराड़ हर का पार्टी प्रधान के नाल बहुत गहरा नाता, तो इस करके उन्होंने सद्या चरणजीत सिंह बराड़ को। बराड़ साहब बहुत स्वागत है तुहाडा। हरदीप सिंह किंगरा कांग्रेस से बुला रहे हैं, हरदीप सिंह किंगरा वड्डे अहुदे ते रहे हैं, तो इस वक्त फरीदकोट बैठे हैं, फरीदकोट रिजर्व हल्के आता लोग सभा के, इस करके इन्हों उतों असी बिठाया कि समझ लिए कि दलितों के राखे कौन कौन है। हरदीप सिंह किंगरा तुहाडा बहुत स्वागत है। आम आदमी पार्टी के विधायक प्रिंसीपल बुद्ध राम वो कुछ देर बाद साडे नाल होणगे, वो खुद रिजर्व हल्के तो जितते हुए, इस करके उन्होंने सद्या, प्रिंसीपल बुद्ध राम जी का भी स्वागत कर देंगे जदों आ जाएंगे। डॉक्टर अनु भारद्वाज भारतीय जनता पार्टी के स्पोक्सपर्सन ने, यह जलंधर तो बैठे है, जलंधर में इस मुद्दे की गल ज़्यादा होंदी है, तो बयान जलंधर तो आया, इस करके बीजेपी के स्पोक्सपर्सन अनु भारद्वाज ने उतों बिठाया। अनु भारद्वाज जी तुहाडा बहुत स्वागत है। सब तो पहला सवाल चरण सिंह बराड़ तुहानूं करना चाहूँगा। चरण सिंह बराड़ तुहानूं यह सारे सवाल करते पे है कि तुसीं दलित डिप्टी सीएम की गल क्यों की, तुहानूं अगला सवाल यह किया जा रहा है कि दलित सीएम की गल क्यों नहीं कर रहे, तुहानूं दोनों विचों फर्क की लगता है। देखो एक गल है कि अज पहला सब तो पहला डॉक्टर भीम राव बाबा साहब का जिहड़ा 130वां जन्मदिन असी सारे मना रहे हैं, मैं उस दियां अपने वालों तो पार्टी वालों शुभकामनावां दिंदा। और मैं एक बेनती करा कि जिस दिन दे समझ लो मुल्क आजाद होया, जिस किस्म का डॉक्टर साहब का जीवन है, जिस किस्म के वह दब्बे कुचले लोगों के उठ के उन्होंने आपदे लैवल पर बड़े व्डिया मल्ला मारियां, जिमें
डिग्रियां बहुत कीतियां बड़ियां यूनिवर्सिटियां दे विचों उन्होंने बहुत उच्च पद्धरी डिग्रियां मेरा ख्याल है कि बहुत घट बंदे होणगे दुनिया दे विच जे कीते होणगे तो शायद वह कल्ले ही ना होण इन्नियां डिग्रियां कीतियां और फिर उस तो बाद जिहड़ा आज़ाद भारत के पहले कानून मंत्री भी बने तो जिहदा साडा संविधान लिखण दा जिहड़ा सुभाग है वह भी उन्होंने प्राप्त हो इस करके उन्हां दी सोच सी कि उन्होंने जिहड़े संविधान दे विच राइट दित्ते कि जिहड़े दब्बे कुचले लोग है जां दलित भाईचारे वाले लोग है उन्हां दा जीवन पद्धर किवें उच्चा किया जा सके इन्होंने उन्होंने उस वेले दीआं स्कीमां बनाईआं और मैं तो इत्थों तक कहूँगा साढ़े गुरु साहिबानां दा भी यही फरमान है कि जिहड़ा ऊच नीच दा रस्ता छड्ड के सानूं सारिआं नूं बराबरता दा जिहड़ा हक है वह देना चाहिए और मिलना चाहिए और तुच्छ जी कोशिश साड़ी हैगी है मेरा ख्याल है दूजियां पार्टियां नूं कोई किंतु परंतु नहीं करना चाहिए जे बीजेपी कहती है भी असी मुख्यमंत्री बनावांगे वेलकम है जे मान लो कांग्रेस ने किंतु परंतु कर दी है तो साढ़े वनी अज ही बना लैन सानू की इतराज हो सकता असी तो वेलकम कर लाँगे इस करके मेरा ख्याल है आम आदमी पार्टी का तो चलो की कहना है हरपाल चीमा जी की एक टेप पाई होंगी है ये किता वो किता किता वो किता मौजूदा सरकार सवा चार साल की कांग्रेस की है जिहड़े कपड़े वो साढ़े वेले कह गए वो हुण होए है 1.5 लाख पौने 2 लाख बच्चा हर साल हुण गरीब का वांझा रह रहा पढ़ाई तो साढ़े वेले नहीं सी रहिंदा साढ़े वेले तो सगो दी सीगा एक सैकंड जी एक सैकंड तां वो उन्होंने तो सगो दी वेलकम करना चाहिए सीगा तो इस करके किंतु परंतु नहीं करना चाहिए और जे नुमाइंदगी उस दलित खिते नूं मिलेगी तो वह आपदे खिते दीआं वध मुश्किलातां पावर होगी तो वध हल कर सकेंगे यही एक मकसद है आगे बोध राम जी भी आ गए उन्होंने तो सवाल बराड़ साहब एक सवाल का जवाब दे दो उस तो बाद फिर आप डिबेट खोल देंगे बराड़ साहब भाईवर रहे बीजेपी वाले वो कह रहे असी दलित सीएम दे देवे तुम कह रहे हो दलित डिप्टी सीएम दे देवे बराड़ साहब यूँ नहीं लगता गा कि पोस्ट अलायंस की तैयारी है योजे सवाल भी आ रहे हैं क्योंकि तुम दोनों एको ट्रैक हो दलित वाले देखो मेरी एक बेनती है कि जो किसानों के मुतलक उत्ते 3 बिल लिया है बीजेपी नाल असी तो कि कोई भी कोले खड़ना भी पसंद नहीं करूँगा जिन्ना चिर यह हल नहीं कोई हुंदा बिल वापस लै लैन फिर सब कुछ सोचा जा सकता पर बिलों का सब तो वड्डा जिहड़ा जिहदे नाल पंजाब की किसानी पंजाब का सारा खिता जुड़िया होया जिन्ना जदों वह संघी घुटन ते लगे हुए तो यह सरकारां आउनी जानी चीज़ है जदों बादल साहब नूं फड़ के श्रीमती इंदिरा गांधी ने जेलों के रखते सी इह उदों भी समझौते किए जा सकते सी जे सरकारां पिछे करने होंदे सरकारां लोकां ने बनाउणियां ते ढाउणियां होंदियां लोकां दे मसलियां पिछे जिहड़ा स्टैंड लैणा उह पक्का ते स्पष्ट होना चाहीदा इह कोई कल्लियां सरकारां पिछे पोस्ट लाइन्स वल तुसीं जा सकदे हो जे इह कानून वापस लै लैणा नहीं जा मतलब पहला तो वापस तो लैंड ना जी फिर साड़ी पार्टी सोचूगी अच्छा फिर तुसी रस्ते खुले रखे नहीं फिर देखो जे ये आपकी गलती मन लेंदे है बिल वापस कर लेंदे है तो फिर तो जो पार्टी बैठ के सोच विचार करूगी आपे ठीक है अनु भारद्वाज जी फिर सवाल तुहाडे तों ही लैला पहला मैं अनु भारद्वाज जी ये तुहाडा सांझा प्लान है कि कानून वापस लवेंगे फिर अकाली बीजेपी इकट्ठे आऊगी तो सरकार बना लूगी 2022 के लिए दलित कार्ड वाला तुहाडा सांझा प्लान अनु भारद्वाज जी देखो जी सब तो पहले तो मैं तुम ये कहना चाहूंगी कि बराड़ जी हमने कह रहे थे कि किसी को इतना विरोध नहीं करना चाहिए बड़ी चंगी गल है जे दलितों बारे सोचना शुरू किया है तो ये बहुत चंगी गल है बीजेपी दे नाल रह के इन्होंने जे गल सीखी है तो मैनू इस गल का बड़ा माण है साडी 100 साल पुरानी पार्टी है बीबा तुहाडी पार्टी दी उम्र 40 साल होनी है असी नहीं तुसी साडे तो सिखे हो सकदा गूगल करके देख लो ਤੁਸੀਂ ਗੂਗਲ ਕਰਕੇ ਦੇਖ ਲਓ ਸ਼੍ਰੋਮਣੀ ਅਕਾਲੀ ਦਲ ਦੇ ਦਲਿਤ ਨੇਤਾ ਤੁਹਾਨੂੰ ਕਿੰਨੇ ਤੁਹਾਡੇ ਸਾਹਮਣੇ ਲਿਸਟ ਖੁੱਲ ਕੇ ਆਪਣੇ ਆਪ ਗੂਗਲ ਤੇ ਨਹੀਂ ਮੇਰੀ ਧਾਕੀ ਚ ਰਹਿੰਦੇ ਆ ਭਾਰਦਵਾਜ ਜੀ ਆਪਣੇ ਮੈਨੂੰ ਅਨੁਭਾਰਦਵਾਜ ਜੀ ਮੈਂ ਤੁਹਾਨੂੰ ਸਵਾਲ ਸਿੱਧਾ ਕਰ ਦਿੰਦਾ ਅਨੂ ਜੀ ਮੈਂ ਤੁਹਾਨੂੰ ਸਵਾਲ ਸਿੱਧਾ ਕਰ ਦਿੰਦਾ ਕੋਈ ਇੱਕ ਸੰਘ ਮੁਖੀ ਦੱਸ ਦਿਓ ਜਿਹੜਾ ਦਲਿਤ ਹੋਵੇ ਕੋਈ ਇੱਕ ਬੀਜੇਪੀ ਦਾ ਪ੍ਰਧਾਨ ਦੱਸ ਦਿਓ ਜਿਹੜਾ ਦਲਿਤ ਬਣਿਆ ਹੋਵੇ ਮੈਡਮ ਉਹ ਦੱਸ ਦਿਓ ਪਲੀਜ਼ ਹਾਂਜੀ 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 ਹਾਂ बीजेपी ਦੇ ਪੰਜਾਬ ਦੇ ਪ੍ਰਧਾਨ ਅਮਿਤ ਸਾਂਪਲਾ ਜੀ ਰਹੇ ਅਮਿਤ ਸਾਂਪਲਾ ਜੀ ਇਸ ਸਮੇਂ ਨੈਸ਼ਨਲ ਕੈਸੀ ਕਮਿਸ਼ਨ ਦੇ ਵਿਜੇ ਸਾਂਪਲਾ ਦਾ ਸਵਾਲ ਨਹੀਂ ਕੀਤਾ ਮੈਂ ਵਿਜੇ ਸਾਂਪਲਾ ਵਿਜੇ ਸਾਂਪਲਾ ਸਵਾਲ ਨਹੀਂ ਕੀਤਾ ਮੈਂ ਮੰਤਰੀ ਦਿੱਤੇ ਦਲਿਤ ਮੰਤਰੀ ਦਿੱਤੇ ਬੀਜੇਪੀ ਨੇ ਰਾਸ਼ਟਰੀ ਮੰਤਰੀ ਦਿੱਤਾ ਬੀਜੇਪੀ ਨੇ ਦਲਿਤ ਪ੍ਰੈਜ਼ੀਡੈਂਟ ਦਿੱਤਾ ਠੀਕ ਹੈ ਬੀਜੇਪੀ ਨੇ ਦਿੱਤਾ ਦਲਿਤ ਪ੍ਰੈਜ਼ੀਡੈਂਟ ਅਨੂ ਭਾਰਦਵਾਜ ਜੀ ਬੀਜੇਪੀ ਨੇ ਦਲਿਤ ਪ੍ਰੈਜ਼ੀਡੈਂਟ ਦਿੱਤਾ ਪਰ ਬੀਜੇਪੀ ਦੀ ਸਰਕਾਰ ਦੇ ਦੌਰਾਨ ਬੀਜੇਪੀ ਨੇ ਦਲਿਤ ਪ੍ਰੈਜ਼ੀਡੈਂਟ ਦਿੱਤਾ ਤੁਸੀਂ ਇਸੇ ਸ਼ਬਦਾਂ ਤੇ ਰਹੋਗੇ ਅਨੂ ਭਾਰਦਵਾਜ ਜੀ ਇਹਨਾਂ ਸ਼ਬਦਾਂ ਤੋਂ ਮੁਨਕਰ ਤਾਂ ਨਹੀਂ ਹੁੰਦੇ ਜਿੰਨੇ ਦੇਖੋ ਜੀ ਚੁੰਨੀ ਭਗਤ ਚੁੰਨੀ ਲਾਲ ਜੀ ਰਹੇ ਮੰਤਰੀ ਫਿਰ ਹੁਣ ਸੋਮ ਪ੍ਰਕਾਸ਼ ਜੀ ਕੇਂਦਰੀ ਮੰਤਰੀ ਨੇ ਅਨੂ ਭਾਰਦਵਾਜ ਜੀ ਅਨੂ ਭਾਰਦਵਾਜ ਜੀ ਸਾਡੇ ਪੰਜਾਬ ਅਨੂ ਜੀ ਮੈਂ ਸਵਾਲ ਬੜੇ ਸਧਾਰਨ ਕਰਦਾ ਮੈਨੂੰ ਔਖਾ ਸਵਾਲ ਕੋਈ ਨਹੀਂ ਆਉਂਦਾਗਾ ਮੈਂ ਬੜਾ ਸਿੰਪਲ ਸਵਾਲ ਤੁਹਾਨੂੰ ਕੀਤਾ ਸੀਗਾ ਸੰਘ ਮੁਖੀ ਕੋਈ ਦਲਿਤ ਬਣਿਆ ਕਦੇ ਬੀਜੇਪੀ ਦਾ ਕੌਮੀ ਪ੍ਰਧਾਨ ਕੋਈ ਦਲਿਤ ਬਣਿਆ ਕਦੇ
ਬਿੱਲਾਂ ਦੇ ਉੱਪਰ ਜਾਂਦੇ ਨੇ ਇਹਨਾਂ ਨੂੰ ਇਹ ਜਦੋਂ ਜਦੋਂ ਅਕ੍ਰੋਸ ਦਾ ਟੇਬਲ ਬੈਠ ਕੇ ਗੱਲ ਹੁੰਦੀ ਹੈ ਇਹ ਬਾਤ ਮੁੜ ਮੁੜ ਕੇ ਜਦੋਂ ਕਿਸਾਨ ਕਿਉਂਕਿ ਇੱਕ ਮੁੱਦਾ ਜਿਹੜਾ ਹੈ ਮੈਨੂੰ ਲੱਗਦਾ ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦੇਣਾ ਮੈਨੂੰ ਲੱਗਦਾ ਮੈਂ ਥੋੜਾ ਬ੍ਰੇਕ ਲੈ ਲਵਾਂ ਚਲੋ ਵਾਪਸ ਆ ਰਹੇ ਤੁਸੀਂ ਵੀ ਟਰੈਕ ਤੇ ਆ ਜਾਓਗੇ ਕਿ ਦਲਿਤ ਕਾਰਡ ਪਿੱਛੇ ਕਿਹੜੀ ਪਲਾਨਿੰਗ ਆ ਅਸੀਂ ਟੂ ਦਾ ਪੁਆਇੰਟ ਹੀ ਗੱਲ ਕਰਦੇ ਹਾਂ ਅਤੇ ਪੁਆਇੰਟ ਟੂ ਪੁਆਇੰਟ ਰਹੀਏ ਤਾਂ ਜ਼ਿਆਦਾ ਵਧੀਆ ਰਹੇਗਾ ਦਲਿਤਾਂ ਦੀ ਆਬਾਦੀ ਬਹੁਤ ਵੱਡੀ ਹੈ ਅਤੇ ਊਚ ਨੀਚ ਦਾ ਫਰਕ ਹੈ ਜਿਹੜਾ ਉਹ ਮਿਟਾਉਣਾ ਚਾਹੀਦਾ ਇਹ ਪਾਰਟੀਆਂ ਕਹਿੰਦੀਆਂ ਪਰ ਅਸਲ ਵਿੱਚ ਦਲਿਤਾਂ ਦੇ ਹਾਲਾਤ ਕੀ ਹੈ ਉਸ 'ਤੇ ਵੀ ਫੋਕਸ ਹੋਣਾ ਚਾਹੀਦਾ ਵਾਪਸ ਆ ਰਹੇ ਵੱਡਾ ਸਵਾਲ ਇੱਕੋ ਪੁੱਛ ਰਿਹਾ 2022 ਲਈ ਪੰਜਾਬ ਦੀਆਂ ਸਿਆਸੀ ਧਿਰਾਂ ਦਲਿਤਾਂ ਸਹਾਰੇ ਕਿਉਂ ਪ੍ਰਿੰਸੀਪਲ ਬੁੱਧਰਾਮ ਜੀ ਤੁਸੀਂ ਆ ਗਏ ਤੁਹਾਡਾ ਸਵਾਗਤ ਕਰਦਾ ਮੈਂ ਪ੍ਰਿੰਸੀਪਲ ਬੁੱਧਰਾਮ ਜੀ ਤੁਸੀਂ ਤਾਂ ਜ਼ਿਆਦਾ ਦਰਦ ਸਮਝਦੇ ਹੋ ਬੁੱਧਰਾਮ ਜੀ ਪਰ ਤੁਹਾਡੀ ਪਾਰਟੀ ਨੂੰ ਕਿਉਂ ਤਕਲੀਫ ਹੋ ਗਈ ਜੇ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕਰਤਾ ਸਰ ਤੁਹਾਨੂੰ ਤਾਂ ਪਿੱਛੇ ਖੜਨਾ ਚਾਹੀਦਾ ਸੀਗਾ ਵੀ ਕੋਈ ਦਲਿਤ ਦੀ ਗੱਲ ਕਰਨ ਲੱਗਿਆ ਬੁੱਧਰਾਮ ਜੀ ਜੀ ਦੇਖੋ ਗੱਲ ਇਹ ਹੈ ਸਾਨੂੰ ਇਸ ਨਾਲ ਕੋਈ ਜੈਲਸੀ ਨਹੀਂ ਕੋਈ ਈਰਖਾ ਨਹੀਂ ਜੇ ਕੋਈ ਬੰਦਾ ਦਲਿਤ ਮੰਤਰੀ ਬਣਦਾ ਹੈ ਅਸੀਂ 34% ਹੈਗੇ ਆ ਪੰਜਾਬ ਦੇ ਵਿੱਚ ਔਰ ਉਹਨੂੰ ਆਪਾਂ ਨੂੰ ਕਹਿੰਦਾ ਹਿੱਸਾ ਮਿਲਣਾ ਚਾਹੀਦਾ ਦੇਖੋ ਗੱਲ ਇਹ ਹੈ ਵੀ ਅੱਜ ਕੀ ਲੋੜ ਪਈ ਸੀਗੀ 2007 ਤੋਂ ਲੈ ਕੇ 2012 12 ਤੋਂ ਲੈ ਕੇ 17 10 ਸਾਲ ਜਿਹਾ ਅਕਾਲੀ ਦਲ ਦਾ ਸਰਕਾਰ ਰਹੀ ਹੈ ਉਦੋਂ ਦਲਿਤ ਮੁੱਖ ਮੰਤਰੀ ਕਿਉਂ ਨਹੀਂ ਮੁੱਖ ਮੰਤਰੀ ਬਣਾਇਆ ਵੀ ਇਹਨਾਂ ਨੇ ਉਸ ਤੋਂ ਪਹਿਲਾਂ 5 ਸਾਲ ਰਹੀ ਹੈ ਕੈਪਟਨ ਸਾਹਿਬ ਜੀ ਉਦੋਂ ਪਹਿਲਾਂ ਫਿਰ 5 ਸਾਲ ਪਹਿਲਾਂ ਰਹੀ ਉਦੋਂ ਕੋਈ ਨਹੀਂ ਬਣਾਇਆ ਇਹਨਾਂ ਨੇ ਉਸ ਤੋਂ ਪਹਿਲਾਂ ਵੀ ਬਣਦੇ ਰਹੀਆਂ ਨੇ ਫਿਰ ਉਦੋਂ ਕੋਈ ਨਹੀਂ ਬਣਾਇਆ ਇਹਨਾਂ ਨੇ ਅੱਜ ਕੀ ਲੋੜ ਪਈ ਸੀ ਅੱਜ ਮੈਂ ਸਮਝਦਾ ਇਸ ਗੱਲ ਲੋੜ ਪਈ ਸੀ ਕਿ ਕਾਫੀ ਵੱਡੀ ਪੱਧਰ ਤੇ ਜ਼ਮੀਨ ਅਕਾਲੀ ਦਲ ਦੀ ਖਿਸਕ ਰਹੀ ਹੈ ਉਹ ਖਿਸਕੀ ਹੋਈ ਜ਼ਮੀਨ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਵਾਪਸ ਲਿਆ ਕੇ ਇੱਕ ਦਲਿਤ ਕਾਰਡ ਕਹਿੰਦੇ ਜਾਂਦੇ ਨੇ ਗੱਲ ਅਮਲਾਂ ਦੀ ਹੈ ਬੁੱਲੇ ਸ਼ਾਹ ਨੇ ਕਿਹਾ ਸੀ ਕਿ ਅਮਲਾਂ ਵਾਜੋ ਹੁਣ ਨੇੜੇ ਖੜੀਆਂ ਰਹਿਣੀਆਂ ਜਦ ਤਾਂ ਅਮਲ ਤੁਹਾਡੇ ਕੀ ਕਹਿੰਦੇ ਨੇ ਪਿਛਲੇ 10 ਲੈ ਕੇ 2007 ਤੋਂ ਲੈ ਕੇ 2017 ਤੱਕ 10 ਸਾਲ ਦੇ ਵਿੱਚ ਦਲਿਤਾਂ ਦਾ ਜਿੰਨਾ ਬੁਰਾ ਹਾਲ ਕੀਤਾ ਹੈ ਮੇਰਾ ਖਿਆਲ ਹੈ ਵੀ ਉਹ ਦਲਿਤ ਮੁਲਾਜ਼ਮਾਂ ਦਾ ਪੂਰਾ 1 ਲੱਖ ਬੱਚਾ ਦਲਿਤ ਵਿਦਿਆਰਥੀ ਤੁਸੀਂ ਆਕੜੇ ਕੱਢ ਕੇ ਦੇਖ ਲਓ ਜਿਹਨੂੰ ਵਜ਼ੀਫਾ ਮਿਲਦਾ ਸੀ 3,96,000 ਵਿਦਿਆਰਥੀ ਸੀਗਾ ਜਦੋਂ 2007-08 ਦੇ ਵਿੱਚ 10 ਦੇ ਵਿੱਚ ਸਰਕਾਰ ਆਈ ਸੀ ਜਦੋਂ ਸਰਕਾਰ ਗਈ ਹੈ ਪੂਰਾ 1 ਲੱਖ ਵਿਦਿਆਰਥੀ ਸਕੂਲਾਂ ਦੇ ਵਿੱਚੋਂ ਕਾਲਜਾਂ ਵਿੱਚੋਂ ਹਟ ਚੁੱਕਿਆ ਸੀਗਾ ਕਿ ਵਜ਼ੀਫਾ ਸਮੇਂ ਸਿਰ ਨਹੀਂ ਮਿਲਿਆ ਜੇਕਰ 12 ਦਿਨਾਂ ਦਾ ਵਜ਼ੀਫਾ 17 'ਚ ਮਿਲਦਾ ਹੈ 17 ਦਾ ਵਜ਼ੀਫਾ 19 'ਚ ਮਿਲਦਾ ਹੈ ਇਹਦਾ ਕੋਈ ਉਹਦਾ ਉਹਨੂੰ ਫਾਇਦਾ ਨਹੀਂ ਹੋਇਆ ਕੋਈ ਜਦੋਂ ਪਿਛਲੇ ਵਾਰੀ ਇਲੈਕਸ਼ਨ ਹੋਈ ਸੀ ਉਦੋਂ ਕੋਈ ਉਸ ਤੋਂ ਪਹਿਲਾਂ ਅਸੀਂ ਆਏ ਨਹੀਂ ਸੀ ਪਰੰਤੂ ਇੱਕ ਐਲਾਨ ਕਰਤਾ ਸੀਗਾ ਕਿ ਦਲਿਤ ਉਪ ਮੁੱਖ ਮੰਤਰੀ ਸਾਡਾ ਹੋਊਗਾ ਉਸ ਤੋਂ ਬਾਅਦ ਸਰਕਾਰ ਨੇ ਆਈ ਪਰੰਤੂ ਅੱਜ ਜਿਹੜਾ ਹੈਗਾ ਹਰਪਾਲ ਸਿੰਘ ਚੀਮਾ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਹੈ ਉਹ ਸਾਡਾ ਜਿਹੜਾ ਇੱਕੋ ਐਸਸੀ ਕੈਟਾਗਰੀ ਨਾਲ ਸੰਬੰਧ ਰੱਖਦਾ ਤਾਂ ਮੈਂ ਪਾਰਟੀ ਦਾ ਜਿਹੜਾ ਹੈਗਾ ਉਹ ਚੇਅਰਮੈਨ ਰਿਹਾ ਕੋਰ ਕਮੇਟੀ ਦਾ ਰਿਹਾ ਸਰਬਜੀਤ ਕੇ ਮਾਣੂ ਕੇ ਅੱਜ ਡਿਪਟੀ ਸਾਡੀ ਉਪ ਜੀ ਠੀਕ ਠੀਕ ਹੈ ਠੀਕ ਹੈ ਬੁੱਧਰਾਮ ਜੀ ਮੈਂ ਵਾਪਸ ਆਉਂਗਾ ਤੁਹਾਡੀ ਆਵਾਜ਼ ਕੱਟ ਰਹੀ ਹੈ ਹਰਦੀਪ ਸਿੰਘ ਇੰਗਰਾ ਵਾਦੀ ਦੇ ਹਿਸਾਬ ਦੇ ਨਾਲ ਠੀਕ ਹੈ ਪ੍ਰਿੰਸੀਪਲ ਬੁੱਧਰਾਮ ਜੀ ਵਾਪਸ ਆਉਂਗਾ ਸਰ ਤੁਹਾਡੀ ਆਵਾਜ਼ ਬ੍ਰੇਕ ਹੋ ਰਹੀ ਹੈ ਹਰਦੀਪ ਸਿੰਘ ਇੰਗਰਾ ਸਰ ਜਦੋਂ ਬਜਟ ਤੁਸੀਂ ਪੇਸ਼ ਕਰਦੇ ਹੋ ਇਸ ਵਾਰ ਦਾ ਤੁਸੀਂ ਡਾਕਟਰ ਅੰਬੇਡਕਰ ਦੀ ਯਾਦਾਂ ਨੂੰ ਸਾਂਭਣ ਦੇ ਲਈ 100 ਕਰੋੜ ਦਾ ਅਨਾਊਂਸ ਕਰਦੇ ਹੋ ਕਪੂਰਥਲੇ ਦੇ ਵਿੱਚ ਹਰਦੀਪ ਸਿੰਘ ਇੰਗਰਾ ਤੁਹਾਨੂੰ ਸਮਝ ਆ ਗਿਆ ਸੀ ਕਿ ਕਿਸਾਨ ਹੋਣਾ ਸਿਆਸਤ ਤੋਂ ਗੁੱਸੇ ਹੋਏ ਆ ਕੋਈ ਹੋਰ ਕਾਰਡ ਖੇਡਣਾ ਪੈਣਾ ਅਤੇ ਉਸ ਲਈ ਅੱਗੇ ਆਉਣਾ ਪੈਣਾ ਹਰਦੀਪ ਸਿੰਘ ਇੰਗਰਾ ਪਹਿਲ ਤੁਸੀਂ ਕੀਤੀ ਹੈ ਜਾਂ ਬੀਜੇਪੀ ਨੇ ਕੀਤੀ ਬੀਜੇਪੀ ਬੜੇ ਮੋਰਚੇ ਖੋਲ੍ਹਣ ਲੱਗ ਪਈ ਦਲਿਤਾਂ ਦੇ ਆਪਣੇ 'ਚ ਕੇਪੀ ਮੈਂ ਇਸ ਵਰਗ ਦੇ ਬਾਰੇ ਮੈਂ ਇਹਨਾਂ ਨੂੰ ਨਾ ਤਾਂ ਦਲਿਤ ਵਰਗ ਕਹਿਣਾ ਅਤੇ ਨਾ ਹੀ ਮੈਂ ਐਸਸੀ ਕਹਿਣਾ ਐਸਸੀ ਕੋਈ ਕੈਟਾਗਰੀ ਨਹੀਂ ਦੀਜ਼ ਆਰ ਦਾ ਕਾਸਟ ਬਿਲੋਂਗਿੰਗ ਟੂ ਸ਼ਡਿਊਲ ਮੈਂਸ਼ਨ ਦਾ ਸ਼ਡਿਊਲ ਆਫ ਦੀ ਇੰਡੀਅਨ ਕੰਸਟੀਟਿਊਸ਼ਨ ਮੈਂ ਲਿਖ ਕੇ ਆਰਡਰ ਕੀਤਾ ਸੀਗਾ ਮੈਂ ਭਾਰਤ ਦੇ ਵਿੱਚ ਰਾਸ਼ਟਰੀ ਸ਼ਡਿਊਲਡ ਕਾਸਟ ਫਾਈਨਾਂਸ ਐਂਡ ਡਿਵੈਲਪਮੈਂਟ ਕਾਰਪੋਰੇਸ਼ਨ ਦਾ 3 ਸਾਲ ਚੇਅਰਮੈਨ ਵੀ ਰਿਹਾ ਅਤੇ ਮੈਨੇਜਿੰਗ ਡਾਇਰੈਕਟਰ ਵੀ ਰਿਹਾ ਮੈਂ ਉੱਥੇ ਬਹੁਤ ਨਵੀਆਂ ਸਕੀਮਾਂ ਚਲਾਈਆਂ PLR ਤੋਂ ਥੱਲੇ ਜਿਹੜਾ ਲੋਨ ਦੇਣਾ ਪਹਿਲੀ ਵਾਰੀ ਹਰਦੀਪ ਸਿੰਘ ਕਿੰਗਰੇ ਨੇ ਭਾਰਤ ਦੇ ਵਿੱਚ ਸ਼ੁਰੂ ਕੀਤਾ ਪ੍ਰਾਈਮ ਲੈਂਡਿੰਗ ਰੇਟ ਤੋਂ ਥੱਲੇ ਰੇਟ ਕਰਕੇ ਅਸੀਂ ਲੋਨ ਜਿਹੜਾ ਲੋਨ ਐਜੂਕੇਸ਼ਨ ਲੋਨ ਬੱਚਿਆਂ ਨੂੰ ਦਿੰਦੇ ਰਹੇ ਹਾਂ ਦੋਜ਼ ਹੂ ਬਿਲੋਂਗ ਟੂ ਸ਼ਡਿਊਲਡ ਕਾਸਟ ਜਿੱਥੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਹੈ ਮੈਂ ਇਸ ਬਿਆਨ ਨੂੰ ਅਪੋਜ਼ਿਟ ਹੁੰਦਿਆਂ ਹੋਇਆਂ ਵੀ ਵੈਲਕਮ ਕਰਦਾ ਇਹ ਕੋਈ ਮਾੜਾ ਬਿਆਨ ਨਹੀਂ ਹੈ ਕਿ ਜੇ ਉਹਨਾਂ ਨੇ ਕਿਹਾ ਵੀ ਅਸੀਂ ਦਲਿਤ ਮੁੱਖ ਮੰਤਰੀ ਲਵਾਂਗੇ ਜਾਂ ਉਹਨਾਂ ਨੇ ਕਿਹਾ ਕਿ ਅਸੀਂ ਡਾਕਟਰ BR ਅੰਬੇਦਕਰ ਦੀ ਯਾਦ ਦੇ ਵਿੱਚ ਇੱਕ ਯੂਨੀਵਰਸਿਟੀ ਬਣਾਵਾਂਗੇ ਦੇਖੋ ਡਾਕਟਰ BR ਅੰਬੇਦਕਰ ਵਰਗਾ ਮਹਾਂਪੁਰਸ਼ ਇਸ ਧਰਤੀ ਦੇ ਉੱਤੇ ਜਿਹੜਾ ਹੈ ਉਹਨਾਂ ਦਾ ਸਟੇਚਰ ਜਿਹੜਾ ਹੈ ਉਹ ਕਿਸੇ ਵੀ ਪੋਲੀਟੀਕਲ ਹਸਤੀ ਨਾਲੋਂ ਘੱਟ ਨਹੀਂ ਹੈ ਅੱਜ ਉਹਨਾਂ ਦੇ ਜਨਮ ਦਿਨ 'ਤੇ ਮੈਂ ਉਹਨਾਂ ਨੂੰ ਨਮਨ ਵੀ ਕਰਦਾ ਅਤੇ ਮੈਂ ਕਹਿੰਦਾ ਕਿ ਪਰਮਾਤਮਾ
ਇੱਕ ਅੱਧਾ ਇਹੋ ਜਿਹਾ ਨੇਤਾ ਸਾਡੇ ਕੋਲੇ ਹੋਰ ਪੈਦਾ ਹੋਣਾ ਚਾਹੀਦਾ ਹੈ। ਕਾਸ਼ੀ ਰਾਮ ਜੀ ਸੀਗੇ, ਕਿੰਗਰਾ ਸਾਹਿਬ ਠੀਕ ਕਹਿ ਰਹੇ ਹੋ ਤੁਸੀਂ, ਅੰਬੇਡਕਰ ਸਾਹਿਬ ਦੇ ਕੱਦ ਦੇ ਬਰਾਬਰ ਦਾ ਕੋਈ ਨਹੀਂ ਹੈਗਾ, ਪਰ ਕਿੰਗਰਾ ਸਾਹਿਬ ਤੁਹਾਡੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਕਾਲੀਆਂ ਨੇ ਕੀਤਾ ਕੀ ਹੈ ਦਲਤਾਂ ਦੇ ਲਈ। ਮੈਂ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਬਿਆਨ ਨਾਲ ਸਹਿਮਤ ਹੋ ਕਿ ਨਹੀਂ? ਦੇਖੋ ਮੈਂ ਉੱਥੇ ਆ ਰਿਹਾ, ਆ ਮੈਨੂੰ ਕਿਸੇ ਨੇ ਇਹਨਾਂ ਨੇ ਵੀਰ ਨੇ ਸਵਾਲ ਪੁੱਛਿਆ ਬੁੱਧ ਰਾਮ MLA ਸਾਹਿਬ ਨੇ ਕਿ ਜਿਹੜਾ 7 ਤੋਂ 10 ਤੋਂ ਜਿਹੜਾ ਪਿਛਲੇ 10 ਸਾਲ ਸੀਗੇ 7 ਤੋਂ 17 ਸਾਈ ਉੱਥੇ ਭਾਈ ਤੁਸੀਂ ਡਿਪਟੀ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ? ਉਹ ਬਈ ਉੱਥੇ ਪ੍ਰਕਾਸ਼ ਸਿੰਘ ਬਾਦਲ ਹੁਣੀ ਮੰਤਰੀ ਮੁੱਖ ਮੰਤਰੀ ਸੀਗੇ ਤੇ ਡਿਪਟੀ ਮੁੱਖ ਮੰਤਰੀ ਸਰ ਸੁਖਬੀਰ ਸਿੰਘ ਬਾਦਲ। ਜੇ ਅਗਲੀਆਂ 22 ਦੀਆਂ ਚੋਣਾਂ ਦੇ ਵਿੱਚ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਦਾ ਚਿਹਰਾ ਉੱਭਰਦੇ ਆ, ਮੈਂ ਕਹਿੰਦਾ ਪਰਮਾਤਮਾ ਨੂੰ ਲੰਮੀ ਉਮਰ ਬਖਸ਼ੇ ਤੇ ਉੱਥੇ ਵੀ ਉਪ ਮੁੱਖ ਮੰਤਰੀ ਜਿਹੜਾ ਸੁਖਬੀਰ ਬਾਦਲ ਕਿੰਗਰਾ ਸਾਹਿਬ ਆਪਾਂ ਅਕਾਲੀ ਦਲ ਨੂੰ ਕਿਉਂ ਡਿਫਾਈਨ ਕਰੀਆਂ ਨੇ ਸਰ? ਤੁਸੀਂ ਆਦੀ ਪਾਰਟੀ ਜਵਾਬ ਦੇ ਦਿਓ ਨਾ, ਅਕਾਲੀ ਦਲ ਨੂੰ ਪੁੱਛਣਗਾ ਸਰ ਅਕਾਲੀ ਦਲ ਬੈਠਾ ਮੇਰੇ ਕੋਲੇ, ਤੁਸੀਂ ਆਦੀ ਪਾਰਟੀ ਦਾ ਕਿਉਂ ਨਹੀਂ ਜਵਾਬ ਦੇ ਰਹੇ? ਸਾਡੀ ਪਾਰਟੀ ਤੋਂ ਕੁਛ ਨਾ ਪੁੱਛੋ, ਅਸੀਂ ਰਾਸ਼ਟਰਪਤੀ ਵੀ ਬਣਾਏ ਹੈ, ਅਸੀਂ ਪ੍ਰਧਾਨ ਵੀ ਬਣਾਏ ਹੈ, ਅਸੀਂ ਜੋ ਕੁਛ ਕੀਤਾ ਹੈ ਇਸ ਪੀਪਲ ਬਿਲੋਂਗਿੰਗ ਟੂ ਕਿੰਗਰਾ ਸਾਹਿਬ ਥੋੜਾ ਜਿਹਾ ਸਮਝਾ ਦਿਓ ਸਰ ਸਰ ਸੰਵਿਧਾਨ ਇੱਕ ਤੁਸੀਂ ਇੱਕ ਵਾਰ ਸੰਵਿਧਾਨ ਦੀ ਗੱਲ ਕਰਦੇ ਹੋ, ਇੱਕ ਵਾਰ ਤੁਸੀਂ ਕਹਿੰਦੇ ਮੈਂ ਦਲਿਤ ਸ਼ਬਦ ਨਹੀਂ ਬੋਲਣਾ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਦਲਿਤ ਨੂੰ ਰਾਸ਼ਟਰਪਤੀ ਤੱਕ ਬਣਾਇਆ, ਪ੍ਰਧਾਨ ਬਣਾਇਆ। ਕਿੰਗਰਾ ਸਾਹਿਬ ਮੈਨੂੰ ਥੋੜਾ ਸਮਝਾ ਦਿਓ ਕਿੰਗਰਾ ਸਾਹਿਬ, ਪਲੀਜ਼ ਸਰ ਸੁਣ ਤਾਂ ਲਓ ਨਾ, ਸਰ ਸੁਣ ਲਓ ਨਾ, ਸਰ ਸੁਣ ਲਓ, ਦਲਿਤ ਕਹਿਣਾ ਵੀ ਇੱਕ ਬੇਇੱਜ਼ਤੀ ਹੈ, ਸਰ ਸੁਣ ਲਓ ਨਾ, ਕਿੰਗਰਾ ਸਾਹਿਬ ਸੁਣ ਲਓ ਸਰ, ਮੈਂ ਤੁਹਾਡੇ ਨਾਲ ਹਾਂ ਸਰ ਇਸ ਗੱਲ 'ਤੇ, ਮੈਂ ਤੁਹਾਡੇ ਨਾਲ ਹਾਂ ਕਿੰਗਰਾ ਸਾਹਿਬ। ਸਰ ਇਹ ਪਾਰਟੀਆਂ ਬਣਾਉਂਦੀਆਂ ਰਾਸ਼ਟਰਪਤੀ, ਕੋਈ ਕਾਬਲੀਅਤ ਨਹੀਂ ਹੁੰਦੀ ਬੰਦਿਆਂ 'ਚ, ਪਾਰਟੀਆਂ ਬਣਾਉਂਦੀਆਂ ਉਹ ਤੈਅ ਕਰਦੀਆਂ ਭਾਈ। ਦੇਖੋ ਸਭ ਤੋਂ ਵੱਧ ਆਬਾਦੀ ਕੂਚ ਬਿਹਾਰ ਦੇ ਵਿੱਚ ਹੈ 52%, ਉਸ ਤੋਂ ਬਾਅਦ ਹੈ ਨਵਾਂ ਸ਼ਹਿਰ, ਉਸ ਤੋਂ ਬਾਅਦ ਹੈ ਮੋਗਾ, ਮੇਰੇ ਕੋਲੇ ਪੂਰਾ ਡਾਟਾ ਹੈ ਪਿੰਡ ਪਿੰਡ ਦਾ। ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਬੰਦੇ 52% ਹੈ ਤੁਸੀਂ ਉਹਨਾਂ ਨੂੰ ਦਲਿਤ ਕਹੀ ਜਾਂਦੇ ਹੋ, ਜਿਹੜੇ ਸਰਕਾਰ ਚੁਣਨ ਦਾ ਅਧਿਕਾਰ ਰੱਖਦੇ ਆ ਤੁਸੀਂ ਵੱਡੇ ਆਪਦੇ ਆਪ ਨੂੰ ਚੌਧਰੀ ਸਮਝਦੇ, ਦਲਿਤ ਕਹੀ ਜਾਂਦੇ ਹੋ ਉਹਨਾਂ ਨੂੰ, ਉਹ ਸਰਕਾਰ ਚੁਣਨ ਦਾ ਅਧਿਕਾਰ ਰੱਖਦੇ ਆ, ਉਹ ਪੰਜਾਬ ਦੇ ਵਿੱਚ ਜਿਹੜਾ ਪਾਸਾ ਬਦਲ ਸਕਦੇ ਆ, ਤੁਸੀਂ ਉਹਨਾਂ ਨੂੰ ਦਲਿਤ ਕਹੀ ਜਾਂਦੇ ਹੋ? ਸਰ ਸਰਕਾਰ ਚੁਣਨ ਦਾ ਹੱਕ ਰੱਖਦੇ ਆ, ਤੁਸੀਂ ਕਹਿੰਦੇ ਹੋ ਕਿ ਪਾਰਟੀ ਨੇ ਉਹਨਾਂ ਨੂੰ ਰਾਸ਼ਟਰਪਤੀ ਤੱਕ ਬਣਾ ਦਿੱਤਾ, ਪਾਰਟੀ ਨੇ ਪ੍ਰਧਾਨ ਬਣਾਤਾ, ਸਰ ਉਹਨਾਂ 'ਚ ਦਮ ਸੀ ਤਾਂ ਬਣੇ ਨਾ? ਮੈਂ ਕਦੋਂ ਕਹਿਣਾ, ਨਹੀਂ ਦਮ ਨੂੰ ਰਿਕੋਗਨਾਈਜ਼ ਕੀਤਾ ਅਸੀਂ, ਅਸੀਂ ਇਹ ਨਹੀਂ ਕੀਤਾ ਕਿ ਜੇ ਕੋਈ ਬੰਦਾ ਇਸ ਵਰਗ ਨੂੰ ਬਿਲੋਂਗ ਕਰਦਾ ਤਾਂ ਉਹਨੂੰ ਅਸਤੀਫਾ ਮੰਗ ਲਓ ਉਹਦਾ, ਜੇ ਕਿਸੇ ਡਰੱਗ ਦੇ ਕੇਸ 'ਚ ਇਨਵੋਲਵ ਹੋ ਗਿਆ, ਤੇ ਜੇ ਕੋਈ ਹੋਰ ਕਿਸੇ ਵਰਗ ਦਾ ਹੈ ਤਾਂ ਉਹਨੂੰ ਹੋਰ ਉੱਚਾ ਉਹਦਾ। ਚਲੋ ਠੀਕ ਹੈ ਕਿੰਗਰ ਸਾਹਿਬ, ਤੁਸੀਂ ਕਾਬਲੀਅਤ ਦੀ ਗੱਲ ਕੀਤੀ ਹੈ, ਤੁਸੀਂ ਵੀ ਅੱਜ ਗੋਲ ਗੁੰਮਲ ਘੁੰਮੀਆਂ ਨੇ ਕਿੰਗਰ ਸਾਹਿਬ, ਪਤਾ ਨਹੀਂ ਮੈਨੂੰ ਕਿਉਂ ਲੱਗਦਾ ਪਿਆ। ਬਰਾੜ ਸਾਹਿਬ ਅਸੀਂ ਵੀ ਕਾਬਲੀਅਤ ਦੀ ਗੱਲ ਕੀਤੀ ਹੈ, ਠੀਕ ਹੈ ਸਰ, ਮੈਂ ਆ ਰਿਹਾ ਸਰ ਕਿੰਗਰ ਸਾਹਿਬ ਆਉਂਗਾ ਤੁਹਾਡੇ ਕੋਲ। ਚੰਦ ਸਿੰਘ ਬਰਾੜ ਸਰ, ਜਿਸ ਤਰੀਕੇ ਨਾਲ ਕਿੰਗਰਾ ਸਾਹਿਬ ਪ੍ਰਭਾਸ਼ਿਤ ਕਰ ਰਹੇ ਸੀਗੇ ਵੀ ਪ੍ਰਕਾਸ਼ ਸਿੰਘ ਬਾਦਲ ਅਗਲੇ ਚੀਫ ਮਿਨਿਸਟਰ ਹੋ ਸਕਦੇ ਆ, ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਮੰਗੇ, ਇਹ ਦੋ ਚੀਜ਼ਾਂ ਕਲੀਅਰ ਕਰ ਦਿਓ, ਜਾਂ ਤਾਂ ਸੁਖਬੀਰ ਸਿੰਘ ਬਾਦਲ ਨੇ ਆਪਦੇ ਆਪ ਨੂੰ ਸੀਐਮ ਡਿਕਲੇਅਰ ਕਰ ਲਿਆ ਅੱਜ, ਤੇ ਜਾਂ ਸੁਖਬੀਰ ਸਿੰਘ ਬਾਦਲ ਨੇ ਇਹ ਦੱਸਤਾ ਵੀ ਦੋ ਡਿਪਟੀ ਸੀਐਮ ਹੋਣਗੇ ਜੇ ਤੁਹਾਡੀ ਸਰਕਾਰ ਹੁੰਦੀ। ਦੇਖੋ ਮੇਰੀ ਇੱਕ ਬੇਨਤੀ ਹੈ, ਉਹਨਾਂ ਨੇ ਕਿਹਾ ਹੈਗਾ ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਨੇ, ਇੱਕ ਡਿਪਟੀ ਸੀਐਮ ਹੋਏਗਾ, ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਗੱਲ ਕਹੀ ਅੱਜ ਤੱਕਰ ਉਹ ਹਮੇਸ਼ਾ ਪੂਰੀ ਕੀਤੀ ਹੈ। ਔਰ ਜੇ ਉਹਨਾਂ ਨੇ ਕਿਹਾ ਕਿ ਦਲਿਤ ਭਾਈਚਾਰੇ ਨਾਲ, ਹੁਣ ਮੈਨੂੰ ਕਿੰਗਰਾ ਸਾਹਿਬ ਤੋਂ ਡਰ ਵੀ ਲੱਗਦਾ ਵੀ ਮੈਂ ਦਲਿਤ ਕਹਾਂ ਕਿ ਕੀ ਕਹਾਂ, ਜੱਟ ਨੂੰ ਜੱਟ ਨਹੀਂ ਕਹਾਂਗੇ ਤਾਂ ਉਹ ਕਹੂਗਾ ਹੋਰ ਕੁਛ ਕਹਾਂਗੇ ਤਾਂ ਗਾਲ ਲੱਗੂਗੀ ਉਹਨੂੰ, ਇਸ ਕਰਕੇ ਕਿਸੇ ਤਰੀਕੇ ਸੰਬੋਧਿਤ ਕਰਨਾ ਪੈਂਦਾ। ਜੋ ਉਹਨਾਂ ਨੇ ਐਲਾਨ ਕੀਤਾ ਉਹ ਬਹੂ ਪੂਰਾ ਕਰਾਂਗੇ, ਔਰ ਜੋ ਪਹਿਲਾਂ ਕਿਹਾ ਉਹ ਵੀ ਕਰਾਂਗੇ। ਔਰ ਮੈਂ ਇੱਕ ਬੇਨਤੀ ਕਰਦਿਆਂ, ਜਿਸ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਭਾਵੇਂ ਰਿਜ਼ਰਵੇਸ਼ਨ ਦੀ ਗੱਲ ਕੀਤੀ ਸੀ, ਮੈਂ ਦੇ ਤਾਂ ਨਾ ਜੀ ਡਿਪਟੀ ਮੁੱਖ ਮੰਤਰੀ ਬਣੇਗਾ, ਨਹੀਂ ਮੈਂ ਸਵਾਲ ਸਰ ਸਵਾਲ ਹੋਰ ਕੀਤਾ, ਤੁਸੀਂ ਮੈਂ ਪੁੱਛਿਆ ਸੁਖਬੀਰ ਸਿੰਘ ਬਾਦਲ ਨੇ ਆਪਦੇ ਆਪ ਨੂੰ ਸੀਐਮ ਫੇਸ ਵਜੋਂ ਪੇਸ਼ ਕੀਤਾ ਜਾਂ ਦੋ ਡਿਪਟੀ ਸੀਐਮ ਪੇਸ਼ ਕੀਤੇ ਆ, ਮੈਂ ਤਾਂ ਸਮਝਾ ਦਿਉਂਦਾ ਸਰ। ਇਹ ਪਾਰਟੀ ਦੀ ਕੋਰ ਕਮੇਟੀ ਫੈਸਲਾ ਕਰੇਗੀ ਨਾ ਜੀ, ਤੁਸੀਂ ਤੇ ਮੈਂ ਕਾਹਨੂੰ ਫਿਕਰ ਕਰਦੇ ਆਪਾਂ, ਉਹਨਾਂ ਤੇ ਛੱਡ ਦਈਏ, ਕੋਈ ਨਾ ਕੋਈ ਕੰਮ ਉਹਨਾਂ ਕੋਲੇ ਵੀ ਰਹਿਣ ਦਈਏ ਨਾ ਆਪਾਂ। ਠੀਕ ਹੈ, ਮੈਂ ਬੇਨਤੀ ਇਹ ਕਰ ਰਿਹਾ ਸੀਗਾ ਕਿ ਦਲਿਤ ਵਰਗ ਦੇ ਲਈ ਜਿਸ ਤਰ੍ਹਾਂ ਕੁਛ ਸਮੇਂ ਦੀ ਰਿਜ਼ਰਵੇਸ਼ਨ ਦੀ ਗੱਲ ਕਰੀਏ, ਕੋਈ ਹੋਰ ਜਿਹੜੀਆਂ ਗੱਲਾਂ ਦੇ ਵਿੱਚ ਬਰਾਬਰਤਾ ਦੀ, ਜਿਵੇਂ ਆਪਾਂ MLA MP ਦੀਆਂ ਸੀਟਾਂ ਦੇ ਵਿੱਚ ਰਿਜ਼ਰਵੇਸ਼ਨ ਦੀ, ਸਾਰੇ ਤਰ੍ਹਾਂ ਦੇ ਸੰਵਿਧਾਨ ਦੇ ਵਿੱਚ ਇਹ ਗੱਲਾਂ ਪਾਈਆਂ ਸਮਾਜ ਨੂੰ ਉੱਚਾ ਚੁੱਕਣ ਦੇ ਲਈ ਡਾਕਟਰ BR ਅੰਬੇਦਕਰ ਸਾਹਿਬ ਨੇ। ਇਸੇ ਤਰ੍ਹਾਂ ਮੈਂ ਕਹੂੰਗਾ ਜਿੰਨੀਆਂ ਵੀ ਸਕੀਮਾਂ ਦਲਿਤ ਵਰਗ ਦੇ ਲਈ ਚੱਲਦੀਆਂ ਹੈ ਹਿੰਦੁਸਤਾਨ 'ਚ, ਜੇ ਉਹਨਾਂ ਸਾਰੀਆਂ ਸਕੀਮਾਂ ਦਾ ਮੀਰੇ ਕਾਰਵਾਂ ਕਹਿ ਲਈਏ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ। ਉਹਨਾਂ ਨੇ ਪੰਚਾਇਤ ਦੇ ਜਦੋਂ ਚੇਅਰਮੈਨ ਬਲਾਕ ਸੰਮਤੀ ਦੇ ਬਣੇ ਤਾਂ ਇੱਕ ਚੀਜ਼ ਸੋਚੀ ਕਿ ਜਦੋਂ ਗਰੀਬ ਪਿੰਡ ਦਾ ਆਉਂਦਾ ਤਾਂ ਸਾਡੇ ਕੋਲੋਂ ਦਰਵਾਜ਼ਾ ਮੰਗਦਾ ਕਿ ਤੇਰੇ ਦਰਵਾਜ਼ੇ ਦੇ ਵਿੱਚ ਬਰਾਤ ਬਿਠਾਉਣੀ ਹੈ, ਅਤੇ ਜੇ ਕੋਈ ਜ਼ਿਮੀਂਦਾਰ ਨਾ ਦੇਵੇ ਤਾਂ ਫਿਰ ਕੀ ਕਰੇਗਾ? ਪਹਿਲੀ ਵਾਰੀ ਜਦੋਂ ਮੁੱਖ ਮੰਤਰੀ ਬਣੇ, ਪਹਿਲੀ ਵਾਰੀ ਗਰੀਬਾਂ ਲਈ ਵੱਖਰੀਆਂ ਧਰਮਸ਼ਾਲਾਵਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ, ਪੈਨਸ਼ਨ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਸ਼ਗਨ ਬਾਦਲ ਸਾਹਿਬ ਨੇ ਸ਼ੁਰੂ ਕੀਤਾ, ਆਟਾ ਦਾਲ ਜਿਹੜੀ ਹੈਗੀ ਹੈ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਵਜ਼ੀਫਾ ਅਤੇ ਮੁਫਤ ਪੜ੍ਹਾਈ, ਮੈਰੀਟੋਰੀਅਸ ਸਕੂਲ, ਬੜਾ ਕੁਛ ਜਿਹੜਾ ਹੈਗਾ ਅਸੀਂ ਆਪਦੇ ਲੈਵਲ 'ਤੇ ਕੀਤਾ। ਹੋ ਸਕਦਾ
वापस आ रहे 2022 ਲਈ ਪੰਜਾਬ ਦੀਆਂ ਸਿਆਸੀ ਧਿਰਾਂ ਦਲਤਾਂ ਸਹਾਰੇ ਕਿਉਂ ਆ। ਹਾਂਜੀ ਬੋਧਰਾਮ ਜੀ ਬੋਲੋ ਸਰ, ਆ ਰਹੇ ਕਾਂਗਰਸ ਆ ਵਿੱਚ। ਸਰ ਮੈਂ ਜਿਹੜੀ ਮੇਰੀ ਗੱਲ ਪਹਿਲਾਂ ਕਿਹਾ ਸੀ ਤੁਹਾਨੂੰ ਸਰ ਗੱਲ ਸੁਣ ਗਈ ਸੀ ਪਹਿਲਾਂ? ਉਹ ਥੋੜੀ ਜਿਹੀ ਘੱਟ ਸੁਣੀ ਸੀ, ਬੋਲੋ ਬੋਲੋ ਤੁਸੀਂ, ਕੋਈ ਨਹੀਂ। ਚਲੋ ਮੈਂ ਦੇਖੋ ਗੱਲ ਇਹ ਹੈ, ਦਲਿਤ ਪਰਿਵਾਰ ਦੇ ਵਿੱਚੋਂ ਡਿਪਟੀ ਮੁੱਖ ਮੰਤਰੀ ਬਣਾ ਕੋਈ ਗੱਲ ਮਾੜੀ ਗੱਲ ਨਹੀਂ, ਕਿੰਗਰਾ ਸਾਹਿਬ ਨੇ ਕਿਹਾ ਅਸੀਂ ਵੀ ਸਵਾਗਤ ਕਰਦੇ ਹਾਂ, ਕੋਈ ਮਾੜੀ ਗੱਲ ਨਹੀਂ ਹੈ। ਪਰ ਅਸੀਂ ਕਹਿੰਦੇ ਵੀ ਜਦੋਂ 2007 ਤੋਂ ਲੈ ਕੇ 2017 ਤੱਕ ਤੁਹਾਡਾ ਰਾਜ ਰਿਹਾ, ਅਕਾਲੀ ਦਲ ਤੇ ਬੀਜੇਪੀ ਦਾ ਸਾਂਝਾ ਰਾਜ ਰਿਹਾ, ਉਦੋਂ ਦਲਿਤਾਂ ਦੇ ਸਾਹਮਣੇ ਜਿਹੜੀਆਂ ਗੱਲਾਂ ਕੀਤੀਆਂ ਨੇ, ਮੈਂ ਇਹ ਗੱਲ ਕਹੀ ਸੀ ਕਿ ਅਮਲਾ ਵਾਜੋ ਹੋਣ ਨਵੇੜੇ ਖੜੀਆਂ ਰਹਿਣਗੀਆਂ ਜਦਤਾਂ। ਤੁਸੀਂ ਅਮਲ ਕੀ ਕੀਤਾ ਹੈ? 1,00,000 ਬੱਚਾ ਜਿਹੜਾ ਹੈਗਾ ਸੀ, ਪਹਿਲਾਂ ਵੀ ਦੱਸ ਕੇ ਆਇਆ, ਦੁਬਾਰਾ ਦੱਸ ਦਿੰਦਾ ਮੈਂ, ਗਲਤ ਬਿਆਨ ਨਹੀਂ ਹੈ ਹੁਣ ਦੀ ਸਰਕਾਰ 'ਚ। 1,00,000 ਬੱਚਾ ਜਿਹੜਾ ਹੈਗਾ ਸੀ ਉਹ ਭਾਜਪਾ ਵਿੱਚੋਂ ਹਟ ਗਿਆ। ਦੂਜੀ ਗੱਲ, ਦਲਿਤ ਮੁਲਾਜ਼ਮਾਂ ਦਾ ਜਿੰਨਾ ਭੈੜਾ ਹਾਲ ਅਕਾਲੀ ਭਾਜਪਾ ਸਰਕਾਰ ਨੇ ਕੀਤਾ ਉਹ ਮੈਂ ਖੁਦ ਉਹਦਾ ਗਵਾਹ ਹਾਂ। ਕਿਵੇਂ ਕਿਵੇਂ ਗਵਾਹ ਦੱਸੋ, ਜੇ 85ਵੀਂ ਸੋਧ ਲਾਗੂ ਕਰਨੀ ਸੀ ਔਰ ਅਕਾਲੀ ਦਲ ਬਾਦਲ ਨੇ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸੀ, 10-10-14 ਲੈਟਰ ਜਾਰੀ ਕਰਕੇ ਸਾਰੇ ਦਲਿਤ ਮੁਲਾਜ਼ਮਾਂ ਦੀ ਸਿਕਿਉਰਿਟੀ ਸੀ, ਇੱਕਦਮ 10 ਸਾਲ ਪਿੱਛੇ ਰਹਿ ਗਏ। ਉਦਾਹਰਨ ਤੌਰ ਤੇ ਮੈਂ 1993 ਦੇ ਵਿੱਚ ਲੈਕਚਰ ਇਕਨੋਮਿਕਸ ਬਣਿਆ, 1993 ਵਿੱਚ ਪ੍ਰਮੋਟ ਹੋਇਆ। ਮੇਰੇ 1 ਸਾਲ ਬਾਅਦ ਜਿਹੜਾ 1994 ਵਿੱਚ ਬੰਦੇ ਨੇ BA ਕੀਤੀ, ਉਹਨੇ MA ਕੀਤੀ ਹੋਊ, ਫਿਰ BEd ਕੀਤੀ ਹੋਊ, ਫਿਰ ਟੀਚਰ ਲੱਗਿਆ, ਫਿਰ ਲੈਕਚਰ ਲੱਗਿਆ ਹੋਊਗਾ, ਉਹ ਸਿਕਿਉਰਿਟੀ ਦੇ ਵਿੱਚ 10-10-14 ਲੈਟਰ ਦੇ ਆਧਾਰ ਤੇ ਮੈਥੋਂ ਸੀਨੀਅਰ ਕਰਤਾ ਔਰ ਮੈਥੋਂ ਪਹਿਲਾਂ ਆਫਿਸ ਪ੍ਰਿੰਸੀਪਲ ਬਣ ਗਿਆ ਮੈਂ ਉਸ ਤੋਂ ਬਾਅਦ। ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਵੀ ਜੇ ਦਲਿਤਾਂ ਦੇ ਵਿੱਚ ਸਭ ਨੂੰ ਭੈੜਾ ਹਾਲ ਪ੍ਰਮੋਸ਼ਨ ਦੇ ਵਿੱਚ ਰਿਜ਼ਰਵੇਸ਼ਨ ਦੀ ਆਪਾਂ ਗੱਲ ਕੀਤੀ, ਬਾਬਾ ਸਾਹਿਬ ਬੁੱਧਰਾਂ ਦੀ ਥੋੜਾ ਜਿਹਾ ਕਲੀਅਰ ਕਰ ਦਿਓ ਸਰ, ਥੋੜਾ ਜਿਹਾ ਕਲੀਅਰ ਕਰ ਦਿਓ। ਤੁਸੀਂ ਉਦੋਂ ਕੀ ਕੀਤਾ ਬੁੱਧਰਾਂ ਜੀ? ਥੋੜਾ ਸਰ ਹੋਰ ਸਾਫ਼ ਕਰ ਦਿਓ ਬੁੱਧਰਾਮ ਜੀ, ਥੋੜਾ ਜਿਹਾ ਸਾਫ਼ ਕਰ ਦਿਓ ਸਰ। ਦਲਿਤ ਮੁਲਾਜ਼ਮਾਂ ਨਾਲ ਸੀਨੀਓਰਿਟੀ ਵਿੱਚ ਇਹ ਸਭ ਕੁਝ ਕੀਤਾ ਅਕਾਲੀ ਬੀਜੇਪੀ ਸਰਕਾਰ ਨੇ ਜਾਂ ਹਰ ਮੁਲਾਜ਼ਮ ਵਰਗ ਨਾਲ ਹੋਇਆ? ਤੁਹਾਡਾ ਸਰ ਰੋਸ ਕਿੱਥੇ ਆ? ਲੈਟਰ ਜਾਰੀ ਹੋਇਆ ਕਿਹੜੀ ਸਰਕਾਰ ਸੀ ਜੀ? 10-10-14 ਨੂੰ ਲੈਟਰ ਜਾਰੀ ਹੋਇਆ ਕਿਹੜੀ ਸਰਕਾਰ ਸੀਗੀ? ਅਕਾਲੀ ਭਾਜਪਾ ਸਰਕਾਰ ਸੀ। ਤਾਂ ਫਿਰ ਉੱਥੇ ਦਲਿਤਾਂ ਦਾ ਜਿੰਨਾ ਬੁਰਾ ਹਾਲ ਹੋਇਆ, ਅੱਜ ਤੱਕ ਉਹ ਬੰਦੇ ਸਿਕਿਉਰਿਟੀ ਨਹੀਂ ਬਣੀ। 1900-2003 ਦੀ ਅੱਜ ਵੀ ਇੱਕ ਦਲਿਤ ਲੇਡੀ ਮੇਰੀ ਗਵਾਂਢ ਦੇ ਵਿੱਚ ਕੁੜੀ ਪੜ੍ਹਦੀ ਹੈ, ਮਜ਼ਬੀ ਸਿੱਖਾਂ ਦੀ ਕੁੜੀ ਹੈ, ਉਹਨੂੰ ਉਹਦਾ ਨਾਂ ਸਿਕਿਉਰਿਟੀ ਵਿੱਚੋਂ ਕੱਢਤਾ ਗਿਆ, ਤੇਰਾ ਨਾਂ ਸਿਕਿਉਰਿਟੀ ਨਹੀਂ ਬਣੀ ਹੈ ਤੱਕ, ਕਿਉਂਕਿ 10-10-14 ਲੈਟਰ ਹਜੇ ਵੀ ਅਕਾਲੀ ਭਾਜਪਾ ਸਰਕਾਰ ਨੇ ਜਾਰੀ ਕੀਤਾ ਸੀ, ਕਾਂਗਰਸ ਨੇ ਵੀ ਅਜੇ ਉਹੀ ਮੈਂਟਰ ਕੀਤਾ ਹੋਇਆ। ਐਸਕੀ ਵਿਧਾਨ ਸਭਾ 'ਚ ਅਸੀਂ ਵਾਕਆਊਟ ਵੀ ਕੀਤਾ ਹੈ, ਵਾਕਆਊਟ ਵੀ ਕੀਤਾ, ਪਰੰਤੂ ਸਾਡੇ ਨਾਲ ਕੋਈ ਵੀ ਅਕਾਲੀ ਨਾਲ MLA ਵਾਕਆਊਟ ਕਰਨ ਨੂੰ ਤਿਆਰ ਨਹੀਂ ਹੋਇਆ ਸੀ ਵੀ ਕਿਤੇ ਜਾ ਕੇ ਸਾਡੇ ਵੋਟਰ ਖਰਾਬ ਹੋ ਜਾਣ। ਠੀਕ ਹੈ ਸਰ। ਹਰਦੀਪ ਸਿੰਘ ਗਿੰਗਰਾ, ਤੁਸੀਂ ਕੀ ਕਹਿਣਾ ਚਾਹ ਰਹੇ ਸੀ ਉਦੋਂ? ਇਹ ਤੁਹਾਡੇ ਸਰਕਾਰ ਦੇ ਵਿੱਚ ਕਹਿ ਰਹੇ ਆ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਉਹ ਨਹੀਂ ਮਿਲਦੀ ਪਈ। ਜੇ ਤਾਂ ਇਸ ਵਰਗ ਦੇ ਲੋਕਾਂ ਦੀ ਗੁਰਬਤ ਕੱਢਣੀ ਹੈ ਉਸ ਔਰ ਉਹਨਾਂ ਦੇ ਵਿੱਚ ਬਰਾਬਰ ਦੇ ਉਹਨਾਂ ਨੂੰ ਹੱਕ ਦੇਣੇ ਹੈ, ਫਿਰ ਤਾਂ ਮੈਂ ਇਸ ਬਿਆਨ ਦੀ ਕਰਦਾ ਕਦਰ। ਤੇ ਜੇ ਇਹ ਬਿਆਨ ਸਿਰਫ ਤੇ ਸਿਰਫ ਵੋਟਾਂ ਬਟੋਰਨ ਵਾਸਤੇ ਦਿੱਤਾ ਗਿਆ ਤਾਂ ਇਹ ਬਹੁਤ ਮੰਦਭਾਗਾ ਬਿਆਨ ਹੈ, ਕਿਉਂਕਿ ਅੱਜ ਜਿਹੜਾ ਇਸ ਵਰਗ ਦੇ ਜਿਹੜੇ ਲੋਕ ਬਿਲੋਂਗ ਕਰਦੇ ਨੇ ਸ਼ਡਿਊਲਡ ਕਾਸਟ ਨੂੰ, ਉਹ ਓਡੇ ਕਮਲੇ ਨਹੀਂ ਗਏ, ਉਹ ਵੀ ਸਿਆਣੇ ਨੇ, ਉਹ ਸਭ ਕੁਝ ਸਮਝਦੇ ਨੇ, ਸਭ ਕੁਝ ਜਾਣਦੇ ਨੇ। ਸਿਰਫ ਉਹਨਾਂ ਦੀ ਗਰੀਬੀ ਇੱਕ ਮਜਬੂਰੀ ਹੈ, ਜਿਸ ਕਰਕੇ ਕਈ ਵਾਰੀ ਮੈਂ TV ਤੇ ਕਹਿਣਾ ਗੁਰੇਜ਼ ਨਹੀਂ ਕਰਦਾ, ਉਹ ਆਪਦਾ ਸਭ ਤੋਂ ਵੱਡਾ ਹੱਕ ਵੇਚ ਬੈਠਦੇ ਨੇ, ਔਰ ਜਿਹੜਾ ਆਪਦੀ ਜ਼ਮੀਨ ਵੇਚ ਬੈਠਦਾ ਉਹਦਾ ਹੱਕ ਖਤਮ ਹੋ ਜਾਂਦਾ ਉਸ ਜ਼ਮੀਨ ਤੇ। ਕਿੰਗਰਾ ਸਾਹਿਬ ਬਹੁਤ ਵੱਡਾ, ਕਿੰਗਰਾ ਸਾਹਿਬ ਇਹ ਬਹੁਤ ਵੱਡਾ ਸਵਾਲ ਖੜਾ ਕਰ ਰਹੇ ਹੋ ਸਰ ਤੁਸੀਂ ਪੂਰੇ ਵਰਗ ਤੇ। ਮੈਂ ਬਿਲਕੁਲ ਕਰ ਰਿਹਾ, ਮੈਨੂੰ ਕੋਈ ਡਰ ਨਹੀਂਗਾ। ਮੈਂ ਖੁਦ ਇਲੈਕਸ਼ਨ ਅਬਜ਼ਰਵਰ ਰਿਹਾ, ਮੈਂ ਦੇਖਿਆ ਵੋਟਾਂ ਵਿਕਦੀਆਂ, ਮੈਂ ਰਿਪੋਰਟਾਂ ਭੇਜੀਆਂ ਇਲੈਕਸ਼ਨ ਕਮਿਸ਼ਨ ਨੂੰ, TN ਸਟੇਸ਼ਨ ਨੂੰ, ਕਿ ਇੱਥੇ ਵੋਟਾਂ ਵਿਕ ਰਹੀਆਂ। ਖਰੀਦਣ ਵਾਲੇ BJP ਦੇ ਸੀ ਗੁਜਰਾਤ ਦੇ ਵਿੱਚ, ਮੈਂ ਅੱਜ ਆਪਦੀ ਰਿਪੋਰਟ ਕੱਢ ਸਕਦਾ ਸਰ? ਸਰ ਮੈਨੂੰ ਦੱਸੋ ਵੋਟਾਂ ਵੇਖਦੀਆਂ ਸਰ, ਫਿਰ ਇਹੀ ਵਰਗ ਵੇਖਦਾ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਇਹ ਨਹੀਂ ਵਿਕਦਾ ਗਾ। ਹਾਂ ਫਿਰ ਕੀ ਕਹਿਣਾ ਚਾਹ ਰਹੇ ਹੋ? ਗਰੀਬ ਵਿਕਦੇ ਆ, ਔਰ ਜਿਹੜੇ ਗਰੀਬ ਵਿਕਦੇ ਆ ਉਹਨਾਂ ਦੇ ਵਿੱਚ ਮੈਜੋਰਟੀ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਅਸੀਂ ਗਰੀਬ ਰੱਖਿਆ, ਅਸੀਂ ਇਹਨਾਂ ਨੂੰ ਜਾਣ ਬੁੱਝ ਕੇ 70 ਸਾਲਾਂ 'ਚ ਗਰੀਬ ਰੱਖਿਆ। ਠੀਕ ਹੈ ਅਨੂ ਜੀ ਕਿੰਗਰਾ ਸਾਹਿਬ ਦੇ ਬਿਆਨ ਨਾਲ ਇਤਫਾਕ ਰੱਖਦੇ ਹੋ ਤੁਸੀਂ? ਗਰੀਬਾਂ ਦੀਆਂ ਵੋਟਾਂ ਖਰੀਦੀਆਂ ਜਾਂਦੀਆਂ ਤੇ ਸਿਆਸਤਦਾਨ ਆ ਜਿਹੜੇ ਉਹ ਇਸ ਕਰਕੇ ਇਹਨਾਂ ਨੂੰ ਗਰੀਬ ਰੱਖਦੇ ਆ, ਇਹਨਾਂ ਦੀਆਂ ਵੋਟਾਂ ਖਰੀਦੀਆਂ ਜਾ ਸਕਣ? ਦੇਖੋ ਜਦੋਂ ਤੱਕ ਭਾਜਪਾ ਦਾ ਸਵਾਲ ਹੈ, ਮੈਂ ਤੁਹਾਨੂੰ ਪਹਿਲੇ ਹੀ ਕਲੀਅਰ ਕਰ ਚੁੱਕੀ ਹਾਂ। ਜਿੱਦਾਂ ਦੇਖੋ, ਮੈਂ ਵੀ ਕਿੰਗਰਾ ਜੀ ਦੇ ਇੱਕ ਗੱਲ ਦੇ ਨਾਲ ਸਹਿਮਤ ਹਾਂ ਕਿ ਜਦੋਂ ਜੇ ਕਿਸੇ ਵਰਗ ਨੂੰ ਉੱਪਰ ਚੱਕਣਾ ਤਾਂ ਉਹਨਾਂ ਨੂੰ ਬਰਾਬਰੀ ਦਾ ਦਰਜਾ, ਬਰਾਬਰੀ ਦੇ ਅਧਿਕਾਰ ਦਿੱਤੇ ਜਾਣੇ ਚਾਹੀਦੇ ਨੇ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਨੇ ਕਰਕੇ ਦਿਖਾਇਆ, ਉਹਨਾਂ ਨੇ ਕਰਕੇ ਦਿਖਾਇਆ। ਜਿਹੜੀਆਂ ਇਹ ਗੱਲ ਕਹੀ ਹੈ ਨਾ ਕਿ ਗਰੀਬਾਂ ਦੀਆਂ ਵੋਟਾਂ ਵਿਕਦੀਆਂ ਨੇ, ਤੇ ਗਰੀਬ ਜਿਹੜੇ ਨੇ ਉਹ
सिर्फ एक तबके दे नाल ही संबंधित नहीं ने। गरीबां दीआं वोटां जरूर विकदीआं ने पर गरीब इको ही तबके दे नाल संबंध नहीं रखते। इस गल ते मैं डिफर करदी हां। ਇਹਦੇ ਵਿੱਚ ਅਸੀਂ ਸਿਰਫ ਕੱਲਾ ਇਹ ਕਹਿ ਕੇ ਅਸੀਂ ਉਸ ਤਬਕੇ ਨੂੰ ਅਸੀਂ ਇੱਕ ਉਹਨੂੰ ਹੋਰ ਦਬਾਉਣ ਦੀ ਜਾਂ ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰ ਸਕਦੇ ਕਿ ਦਲਿਤ ਜਿਹੜੇ ਨੇ ਉਹ ਪੈਸਾ ਲੈ ਕੇ ਵੋਟ ਦਿੰਦੇ ਨੇ ਜਿੱਦਾਂ ਨੀ। ਇਹ ਬਿਲਕੁਲ ਗਲਤ ਗੱਲ ਹੈ। ਉਹ ਪੜ੍ਹੇ ਲਿਖੇ ਨੇ ਅੱਜ ਦੀ ਡੇਟ ਦੇ ਵਿੱਚ ਔਰ ਉਹਨਾਂ ਦੀ ਸੋਚਣ ਸਮਝਣ ਦੀ ਸ਼ਕਤੀ ਜਿਹੜੀ ਹੈ ਉਹ ਬਿਲਕੁਲ ਹਰ ਨਾਗਰਿਕ ਦੀ ਸਾਡੇ ਦੇਸ਼ ਦੀ ਬਰਾਬਰ ਹੈ। ਜਦੋਂ ਵੋਟ ਦਿੰਦੇ ਆ ਤਾਂ ਸੋਚ ਸਮਝ ਕੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਦਾ। ਦੇਖੋ ਜਦੋਂ ਵੋਟ ਵਿਕਣ ਦੀ ਗੱਲ ਆਉਂਦੀ ਹੈ, ਦੇਖੋ ਕੇਪੀ ਸਿੰਘ ਵੋਟ ਵਿਕਣ ਦੀ ਗੱਲ ਆਉਂਦੀ ਹੈ, ਲੋਕਲ ਗਵਰਨਮੈਂਟ ਚ ਦੇਖਿਆ ਕਿ ਚੰਗੇ ਭਲੇ ਪਰਿਵਾਰਾਂ ਦੇ ਲੋਕ ਜਿਹੜੇ ਦਾਤਾਂ ਨਾਲ ਸੰਬੰਧ ਨਹੀਂ ਰੱਖਦੇ ਸੀਗੇ ਉਹ ਵੀ ਵਿਕੇ ਨੇ ਇੱਥੇ। ਗੱਲ ਵਿਕਣ ਦੀ ਬਸ ਦਿੱਤਾ ਜ਼ਮੀਰ ਦੀ ਹੁੰਦੀ ਹੈ। ਇੱਥੇ ਕਈ ਇਹੋ ਜਿਹੇ ਬੰਦੇ ਬੈਠੇ ਨੇ ਜਿਹੜੇ ਬੰਦੇ ਨੇ ਪੈਸੇ ਠੀਕ ਅਨੂ ਜੀ ਇੱਕ ਮਿੰਟ ਬਣਾਉਣ ਜੀ ਰੁਕੋ ਉਤਰਾਮ ਜੀ ਜਦੋਂ ਐਮਐਲਏ ਲੈ ਕੇ ਜਾਂਦੇ ਨੇ ਜਦੋਂ ਐਮਐਲਏ ਲੈ ਕੇ ਜਾਂਦੇ ਨੇ ਰੁਕ ਜਾਣ ਉਹ ਜੀ ਹੁਣ ਕਮੀ ਨਹੀਂ ਹੈ। ਅਨੂ ਜੀ ਰੁਕ ਜਾ ਬੋਧਰਾਮ ਜੀ, ਬੋਧਰਾਮ ਜੀ ਇੱਕ ਮਿੰਟ ਜੀ ਥੋੜੀ ਸਮਝਾ ਦਿਓ ਬੋਧਰਾਮ ਜੀ। ਕਿਸਾਨ ਸੰਘਰਸ਼ ਦੀ ਵਜ੍ਹਾ ਕਰਕੇ ਸਿਆਸਤ ਨੂੰ ਹੁਣ ਦਲਿਤ ਯਾਦ ਆ ਰਹੇ ਆ ਬੁੱਧਰਾਮ ਜੀ? ਦੇਖੋ ਗੱਲ ਇਹ ਹੈ ਜੀ, ਸਾਡੇ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਗੁਰੂਆਂ ਨੂੰ ਦਲਿਤ ਅੱਜ ਤੋਂ 500 ਸਾਲ ਪਹਿਲਾਂ ਵੀ ਜਾਤ ਸੀਗੇ, ਅਸੀਂ ਅੱਜ ਵੀ ਜਾਤ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅੱਛੀ ਵਤ ਨੀਚ ਕੇ ਸੰਗਤ ਜੇ ਗਰੀਬਾਂ ਚੋਂ ਗਰੀਬ ਹੈ, ਜੇ ਉੱਤ ਵੀ ਗਰੀਬ, ਮੈਂ ਤਾਂ ਉਹਨਾਂ ਨਾਲ ਵੱਡੇ ਨਾਲ ਮੇਰੀ ਕੋਈ ਰੀਸ ਨਹੀਂ। ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਬਿਲਕੁਲ ਦਲਿਤ ਤੇ ਗਰੀਬ ਵਰਗ ਦੇ ਜਿਹੜਾ ਲੋਕਾਂ ਨੂੰ ਕਿਹਾ ਜਾਂਦਾ ਸੀ ਉਹਨਾਂ ਨੂੰ ਨੀਚਾ ਤੋਂ ਉੱਚ ਕਰਤਾ। ਕਹਿਣ ਦਾ ਮਤਲਬ ਇਹ ਹੈ, ਗੱਲ ਇਹ ਨਹੀਂ, ਮੈਂ ਕਹਿੰਦਾ ਵੀ ਤੁਸੀਂ ਇਸ ਨੂੰ ਵਰਤੋਂ ਕਿਉਂ ਕਰਦੇ ਹੋ? ਰਿਜ਼ਰਵੇਸ਼ਨ ਦਾ ਮਸਲਾ ਆ ਗਿਆ, ਪੜੋ ਜੁੜੋ ਸੰਘਰਸ਼ ਦਾ ਮਸਲਾ ਆ ਗਿਆ। ਦੇਖੋ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਪਹਿਲਾਂ ਬੁੱਧਰਾਜ ਜੀ, ਮੈਂ ਪੁੱਛਿਆ ਸੀਗਾ ਬੁੱਧਰਾਜ ਜੀ, ਮੈਂ ਤੁਹਾਨੂੰ ਮੈਂ ਇੱਕ ਇਸ਼ਤਿਹਾਰ ਦਿੰਦਾ। ਇਹ ਇਸ਼ਤਿਹਾਰ ਹੈਗਾ ਜੀ 20/11/2015 ਦਾ, ਅਕਾਲੀ ਭਾਜਪਾ ਦਾ ਇਸ਼ਤਿਹਾਰ ਸੀਗਾ। ਇਸ ਇਸ਼ਤਿਹਾਰ ਦੇ ਵਿੱਚ ਸਕੂਲਾਂ ਦੇ ਵਿੱਚ ਇਹਨਾਂ ਨੇ ਖੁਦ ਲਿਖਿਆ ਕਿ 30,107 ਪੋਸਟਾਂ ਖਾਲੀ ਨੇ। ਪਾਵਰ ਨਵਿਆਉਣ ਊਰਜਾ, ਰਿਨਿਊਏਬਲ ਊਰਜਾ ਤੇ ਸਰੋਤ ਭਾਗ ਦੇ ਵਿੱਚ 49,811 ਪੋਸਟਾਂ ਖਾਲੀ ਨੇ। ਟੋਟਲ 1,13,000 ਪੋਸਟਾਂ ਖਾਲੀ ਅਕਾਲੀ ਭਾਜਪਾ ਸਰਕਾਰ ਨੂੰ ਛੱਡਣ ਵੇਲੇ ਸੀਆਂ। ਸਰ ਤੁਸੀਂ ਐਂ ਦੱਸੋ, ਅਸੀਂ ਰਿਜ਼ਰਵੇਸ਼ਨ ਦੀ ਗੱਲ ਕਰਦੇ ਹਾਂ, ਰਿਜ਼ਰਵੇਸ਼ਨ ਤਾਂ ਹੀ ਮਿਲੂ ਜੇ ਸਰਕਾਰੀ ਨੌਕਰੀਆਂ ਮਿਲਣਗੀਆਂ। ਠੀਕ ਸਰਕਾਰੀ ਨੌਕਰੀਆਂ ਖਤਮ ਹੋ ਜਾਣੇ, ਪ੍ਰਾਈਵੇਟ ਕਰਨ ਹੋ ਰਿਹਾ, ਤਾਂ ਦਾਤਾ ਰਿਜ਼ਰਵੇਸ਼ਨ ਮਿਲੂ ਕਿੱਥੇ? ਭਾਜਪਾ ਦੀ ਭੈਣ ਜੀ ਬੈਠੇ ਨੇ ਸਰਕਾਰ ਜੋ ਪੰਜਾਬ ਦੇ ਵਿੱਚ ਪੰਜ ਪੇ ਕਮਿਸ਼ਨ ਲਾਗੂ ਹੋਏ ਆ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤੇ ਆ। ਇੱਕ ਜੇ ਦਲਿਤ ਵਰਗ ਨਾਲ ਕਿਤੇ ਕੋਈ ਕਮੀ ਪੇਸ਼ੀ ਰਹੀ ਹੈ ਤੇ ਲੋਕਾਂ ਨੇ ਸਜ਼ਾ ਦੇਤੀ ਹੈ ਨਾ, ਫਿਰ ਅਗਲੇ ਵਾਰੀ ਦੀ ਗੱਲ ਕਰੀਏ। ਡਾਕਟਰ ਸਾਹਿਬ, ਇਹਨਾਂ ਨੇ ਉਹ ਸਵਾਲ ਨਹੀਂ ਖੜੇ ਕੀਤੇ, ਮੈਂ ਕਿਹਾ ਬੰਸੇ ਚੱਬਰਾਂ ਵਾਲਾ ਦਾ ਭੀਮ ਟਾਂਗ ਦਾ, ਉਹ ਸਵਾਲ ਇਹਨਾਂ ਨੂੰ ਇਹਨੇ ਖੜੇ ਨਹੀਂ ਕੀਤੇ। ਉਹ ਸਵਾਲ ਵੀ ਹੈਗੇ, ਉਹ ਸਮਾਜ ਦੇ ਮਾੜੇ ਅੰਸਰ ਹੁੰਦੇ ਆ, ਕਾਨੂੰਨ ਆਪਣਾ ਕੰਮ ਕਰਦਾ, ਉਹ ਤਾਂ ਸਾਰਿਆਂ ਵੇਲੇ ਹੁੰਦੇ ਵਾਪਰਦੇ ਆ। ਮੇਰਾ ਸਵਾਲ ਇਹ ਹੈਗਾ, ਇਹ ਸਾਡੇ ਤੇ ਕਿੰਤੂ ਪਰੰਤੂ ਕਰੀ ਜਾਂਦੇ ਆ ਭਾਈ। ਦਿੱਲੀ 'ਚ ਤੁਸੀਂ ਬਣਾ ਲਓ, ਭਾਵੇਂ ਮੁੱਖ ਮੰਤਰੀ ਬਣਾ ਲਓ, ਸਾਨੂੰ ਕੀ ਇਤਰਾਜ਼ ਹੈ? ਅਸੀਂ ਤਾਂ ਤੁਹਾਨੂੰ ਕਹਿਣੇ ਆ ਵੀ ਭਾਈ ਬਣਾਓ, ਦਲਿਤਾਂ 'ਚੋਂ ਉੱਚਾ ਚੁੱਕਣ ਲਈ ਮੁੱਖ ਮੰਤਰੀ ਬਣਾ ਦਿਓ, ਉੱਥੇ ਕੇਜਰੀਵਾਲ ਸਾਹਿਬ ਨੂੰ ਸਾਰੇ ਹਿੰਦੁਸਤਾਨ 'ਚ ਕੰਮ ਕਰਨ ਲਈ ਵਿਹਲਾ ਕਰ ਦਿਓ ਨਾਲੇ। ਇੱਕ ਗੱਲ, ਇੱਕ ਮਿੰਟ ਬੋਧ ਰਾਮ ਜੀ, ਮੈਂ ਤੁਹਾਡੇ 'ਚ ਬੋਲਿਆ ਨਹੀਂ, ਹੁਣ ਆਪਾਂ ਵਿੱਚ ਚੰਗੇ ਨਹੀਂ ਲੱਗਦੇ। ਦੂਜੀ ਗੱਲ ਰਹੀ ਪੋਸਟਾਂ ਭਰਨ ਦੀ, ਪੰਜਾਬ ਦੇ ਵਿੱਚ 95% ਪੋਸਟਾਂ ਅਸੀਂ ਸਾਰੀਆਂ ਭਰ ਕੇ ਗਏ ਹਾਂ। ਇਹ 90,000 ਦੇ ਕਰੀਬ ਤਾਂ ਅਸੀਂ ਟੀਚਰ 10 ਸਾਲਾਂ 'ਚ ਰੱਖੇ ਆ, ਰਿਟਾਇਰ ਵੀ ਹੁੰਦੇ ਰਹੇ ਅਤੇ ਟੀਚਰ ਸਭ ਤੋਂ ਵੱਧ ਟੀਚਰ ਜੇ ਰੱਖੇ ਤਾਂ ਸਾਡੀ ਗੌਰਮੈਂਟ 'ਚ ਰੱਖੇ ਗਏ ਸੀ, ਵਰਨਾ ਕਿਸੇ 'ਚ ਰੱਖੇ ਨਹੀਂ ਗਏ ਸੀ। ਇਹ 2015 ਤੋਂ ਬਾਅਦ ਤਾਂ 1.5 ਸਾਲ ਦੇ ਵਿੱਚ ਬਹੁਤ ਭਰਤੀਆਂ ਹੋਈਆਂ ਸੀ। ਇੱਕ ਗੱਲ, ਮੈਂ ਅੱਜ ਗੱਲ ਜਿਹੜੀ ਹੈ ਨਾ, ਮੈਂ ਜ਼ਿਆਦਾਤਰ ਦੇਖੋ ਇਸ ਚੀਜ਼ ਨੂੰ ਸਿਆਸੀ ਮੁੱਦਾ ਬਣਾਈ ਚੱਲੀਏ ਵੱਖਰੀ ਗੱਲ ਹੈ, ਪਰ ਮੈਂ ਡਾਕਟਰ BR ਅੰਬੇਦਕਰ ਜੀ ਦੀਆਂ 2-3 ਗੱਲਾਂ ਮੈਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਾਂ। 1932 ਦੇ ਵਿੱਚ ਇੰਗਲੈਂਡ ਦੇ ਵਿੱਚ ਗੋਲ ਟੇਬਲ ਇੱਕ ਕਾਨਫਰੰਸ ਹੋਈ ਜਿਹਦੇ 'ਚ ਦਲਿਤ ਅਤੇ ਪੂਰ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਦੇਣ ਦਾ ਮਤਾ ਜਿਹੜਾ ਉਹ ਆਇਆ ਸੀ। ਅੰਬੇਦਕਰ ਸਾਹਿਬ ਵਿੱਚ ਸੀਗੇ ਉਸ ਵੇਲੇ, ਕਾਂਗਰਸ ਫਰੰਟ 'ਤੇ ਸੀਗੀ, ਕਾਂਗਰਸ ਦੇ ਵੀ ਸੀਗੇ ਸਾਰੇ, ਮਤਲਬ ਕਿਹੜੇ ਕਿਹੜੇ ਮੁਲਕਾਂ ਦੇ ਹੋਣਗੇ ਇਹ ਜ਼ਿਆਦਾਤਰ ਕਿੰਗਰਾ ਸਾਹਿਬ ਇਹੋ ਜਿਹੀ ਨੌਲੇਜ ਰੱਖਦੇ ਹੈ। ਤਾਂ ਉੱਥੇ ਕਾਂਗਰਸ ਨੇ ਵਿਰੋਧ ਕੀਤਾ ਕਿ ਦਲਿਤ ਨੂੰ ਅਤੇ ਗਰੀਬਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਮਿਲਣਾ ਚਾਹੀਦਾ, ਹਾਲਾਂਕਿ ਉਹ ਮਤਾ ਪਾਸ ਹੋਇਆ, ਉਸ ਵੇਲੇ ਤੋਂ ਵੋਟ ਦਾ ਰਾਈਟ ਮਿਲਿਆ। ਇੱਕ ਗੱਲ, ਫਿਰ ਦੂਜੀ ਗੱਲ ਮੈਂ ਕਰਦਿਆਂ, ਇਹ ਜਿਹੜੀ ਆਮ ਆਦਮੀ ਪਾਰਟੀ ਤਾਂ ਚਲੋ ਬੜੇ ਥੋੜ੍ਹੇ ਸਮੇਂ ਦੀ ਹੈਗੀ, ਇਹਨਾਂ ਦੀਆਂ ਤਾਂ ਗੱਲਾਂ ਬਹੁਤੀਆਂ ਨਹੀਂ ਕਰਨ ਵਾਲੀਆਂ ਕੋਈ। ਆਹ ਮੇਰੇ ਕੋਲ 27 ਅਪ੍ਰੈਲ 1948 ਦਾ ਇੱਕ ਅਖਬਾਰ ਹੈ, ਆਜ਼ਾਦ ਹੋਣ ਤੋਂ ਥੋੜ੍ਹਾ ਚਿਰ ਬਾਅਦ ਹੀ ਸਮਝ ਲਓ, 8-9 ਮਹੀਨੇ ਬਾਅਦ। ਤਾਂ ਅੰਬੇਦਕਰ ਸਾਹਿਬ ਨੇ ਕਿਹਾ, ਜੁਆਇਨਿੰਗ ਕਾਂਗਰਸ ਵਿਲ ਬੀ ਸੂਈਸਾਈਡਲ, ਮਤਲਬ ਉਹਨਾਂ ਨੇ ਅੰਗਰੇਜ਼ੀ 'ਚ ਇਹ ਲੱਗੀ ਹੈ ਅਤੇ ਪੰਜਾਬੀ 'ਚ ਜਾਂ ਤਕਰੀਰ ਕਰਦੇ ਉਹਨਾਂ ਨੇ ਹਿੰਦੀ 'ਚ ਕੀ ਕਿਹਾ ਸੀਗਾ ਕਿ ਐ ਮੇਰੇ ਸਮਾਜ ਕੇ ਲੋਕੋ,
कांग्रेस एक जलता हुआ महल है, जो भी इसमें जाएगा सड़के सुवाह हो जाएगा। मतलब ये इस तरह दी टिप्पणियां एक फिर जो वो अस्तीफा देंदे है, जो मैं तरीक भी कढ लां शायद मेरे को याद हो, जो 28 सितंबर 1951 नूं अस्तीफा देंदे है, उस वेले पहली गौरमेंट सी, कांग्रेस की गौरमेंट सी, जिहदे च पहले कानून मंत्री सी, उन्होंने मुद्दा की लिया सी कि तलाक का राइट लेडीज नूं होना चाहिए, जमीन का राइट लेडीज नूं होना चाहिए, बच्चा गोद लैण दा अधिकार जिहड़ा वह होना चाहिए। यह जे चार पांच मुद्दे सीगे जिन्हां दे उत्ते उस वेले दी कांग्रेस पार्टी ने एक सैकड़ गल पूरी होलण दे नाल ताली ना करो, पूरी गल करदे पे ताली ना करो, पूरी जावण दिओ। कांग्रेस दलतां दी विरोधी है, बीजेपी राखी है, बीजेपी राखी कर रही है। मैं बीजेपी ते तां बोलण दा मौका ही नहीं दे रहे, हले उत्थे आउण तां दिओ ना मैनूं। कहण दा मतलब कि उन्हां ने उस समय तो अज उह सारियां मन्नियां होईयां, उस समय मन्नण तों मना करतीआं ने, रोस वजो अस्तीफा दित्ता सी। ते रही गल बीजेपी की, मैं हुण बाली गल तां नहीं कहूंगा, उन्होंने इक्को गल कही सी डॉक्टर भीमराव जी ने, दो दुश्मन हैं, कौन कौन, एक पूंजीवाद ते एक, मैथों हुण शब्द नहीं ले जा रहे कौन हैगे आ, विच मैथों बोलिया भी नहीं जा रहा क्योंकि कल नूं बुरा लगता है। इस करके बीजेपी तो जिहड़ी हैगी है इहनूं तां उह एक किस्म दा होर किस्म दे हालातां दे मुताबक देखिया जांदा सी, खास करके डॉक्टर बी आर अंबेदकर जी वल्लों। इस करके बीजेपी नाल तुसीं वक्ख होए हो, साडा नहीं कला वक्त नहीं है, इसलिए तुहानू दलतां याद आ रही है क्योंकि बीजेपी दलतां दी राखी नहीं करदी। पहला भी जे देखो एक गल सुन लो ना, जो दलतां प्रति स्कीमां बादल साहब ने लियांदियां वो सारे देश नूं अपनाउणियां पईयां, गरीबां लई तां इन्नियां स्कीमां। मैं बीजेपी दा सवाल कर रहा सी ब्राद साहब, बीजेपी नाल वक्त होए तां दलतां याद आई है? नहीं नहीं नहीं, चलो खैर यह भी मान लो किवें ही आ गई, मान लो तुसीं ऐ मान लो, पर पहला भी जदों साडा मौका मिलिया, जे सानूं डिप्टी स्पीकर दा लोक सभा दे विच मिलिया ते अटवाल साहब नूं उत्थे पिया, यूएनओ तक भी भेजिया, और बराबर मंत्रियां दी गिणती जां बराबर हरेक चीज दे विच कोर कमेटी च हर थां ते बराबर पहलां भी हैगे साडे कोले, तुहानूं शायद ना निगाह आउंदी। डिप्टी सीएम दा चेहरा पेश करके इलैक्शन लड़ोगे, दलित चेहरा? नहीं देखो एक जिहड़ी आपां दब्बे कुचले लोकां नूं जे उच्चा चक्कण दी जां बराबरता दी गल करदे आं ते जे देता ते किंतु परंतु कहदा, मैनूं तां इस गल दी नहीं समझ लगदी। चेहरा नाम दसोगे? नहीं ये पार्टी डिसीजन होगी, अज असीं दे दईए लोकां नूं वोटां पाउंदे आ कि नहीं पाउंदे तां बाद दीआं गल्लां। चलो सारा मसला वोट बैंक दा, एक छोटा ब्रेक लवांगे, ब्रेक तों वापस आवांगे। अकाली दल डॉक्टर बी आर अंबेडकर साहब बारे पूरी तैयारी कर रहा हुण, ते जिस तरीके नाल अकाली दल इस अंबेडकर साहब नूं प्रभाषित कर रहा उन्हां बारे दस रहा, इहदा मतलब हुण दलित कार्ड दे उत्ते पूरी नज़र है, ते दलतां नूं इह सोचना पवेगा, इस वर्ग नूं सोचना पवेगा। मैनूं वार वार ये गल कहनी पै रही है, ਕਿਹੜੀ ਸਿਆਸਤ ਉਹਨਾਂ ਦੀ ਹਤੈਸ਼ੀ ਹੈ, ਕਿਹੜੇ ਲੀਡਰ ਉਹਨਾਂ ਦੇ ਹਤੈਸ਼ੀ ਹੈ, ਵਾਪਸ ਆ ਰਿਹਾ। ਅਸੀਂ ਵੱਡਾ ਸਵਾਲ ਇਹ ਪੁੱਛ ਰਹੇ ਹਾਂ, 2022 ਲਈ ਪੰਜਾਬ ਦੀਆਂ ਸਿਆਸੀ ਧਿਰਾਂ ਦਲਤਾਂ ਸਹਾਰੇ ਕਿਉਂ? ਹਾਂਜੀ ਅਨੂ ਜੀ, ਤੁਸੀਂ ਆਪਣਾ ਲਾਸਟ ਕਮੈਂਟ ਰੱਖ ਸਕਦੇ ਹੋ ਪਲੀਜ਼। ਦੇਖੋ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਇੰਨਾ ਅੰਬੇਦਕਰ ਜੀ ਦੀਆਂ ਸਟੇਟਮੈਂਟਸ ਦੇ ਕੇ ਇਹ ਆਪਣੇ ਦਲਿਤ ਕਾਰਡ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਮੇਰਾ ਸਵਾਲ ਇਹ ਹੈ ਕਿ ਜਿਹੜੇ ਇੰਨੇ ਸਾਲ ਵਿੱਚ ਨਿਕਲੇ ਉਦੋਂ ਕੀ ਇਹ ਸਟੇਟਮੈਂਟਸ ਇਹਨਾਂ ਨੇ ਪੜ੍ਹੀਆਂ ਨਹੀਂ ਸੀਗੀਆਂ, ਜਾਂ ਇਹਨਾਂ ਨੇ ਉਦੋਂ ਐਨਾਲਿਸਿਸ ਨਹੀਂ ਸੀ ਕੀਤਾ, ਜਾਂ ਇਹਨਾਂ ਨੂੰ ਲੋੜ ਨਹੀਂ ਮਹਿਸੂਸ ਹੋਈ? ਅਨੂ ਜੀ ਤੁਸੀਂ ਠੀਕ ਕਹਿ ਰਹੇ ਹੋ, ਅਨੂ ਜੀ ਤੁਸੀਂ ਠੀਕ ਕਹਿ ਰਹੇ ਹੋ, ਅਨੂ ਜੀ ਮੈਨੂੰ ਸਵਾਲ ਤਾਂ ਕਰ ਲਓ, ਅਨੂ ਜੀ ਜਿਹੜਾ ਹੈਗਾ ਵੋਟ ਬੈਂਕ ਦੀ ਰਾਜਨੀਤੀ ਹੈ ਜਿਹੜੀ ਲਾਸਟ ਮੂਮੈਂਟ ਤੇ ਇਹਨਾਂ ਨੇ ਅੱਜ ਜਾ ਕੇ ਅਨਾਉਂਸਮੈਂਟ ਕੀਤੀ ਹੈ, ਜਿਹੜਾ ਅਨੂ ਜੀ ਸਟੇਟਮੈਂਟ ਅਨੂ ਜੀ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਪਹਿਲਾਂ ਸਟੇਟਮੈਂਟ ਯਾਦ ਨਹੀਂ, ਤੁਸੀਂ ਨਾਲ ਰਹੇ ਹੋ ਉਦੋਂ ਤੁਸੀਂ ਨਹੀਂ ਯਾਦ ਹੋਣ ਦਿੱਤੇ ਜਾਂ ਇਹਨਾਂ ਨੂੰ ਯਾਦ ਨਹੀਂ ਸੀ? ਹਾਂਜੀ ਮੈਂ ਤਾਂ ਕੇਪੀ ਜੀ ਪਹਿਲੇ ਹੀ ਤੁਹਾਨੂੰ ਸਭ ਤੋਂ ਪਹਿਲੇ ਜਦੋਂ ਮੈਂ ਸ਼ੁਰੂ ਕੀਤਾ ਮੈਂ ਤਾਂ ਉਦੋਂ ਹੀ ਕਿਹਾ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬੀਜੇਪੀ ਦੇ ਨਾਲ ਬੀਬਾ ਨਹੀਂ ਗਲਤ ਨਾ ਬਿਆਨੀ ਕਰੋ, ਅਕਾਲੀ ਦਲ ਨੇ ਤੁਸੀਂ ਤੇ ਕੱਲ ਪਰਸੋਂ ਆਏ ਕਿ ਇਹ ਸਾਡੀ ਤਾਂ 100 ਸਾਲ ਪੁਰਾਣੀ ਪਾਰਟੀ ਹੈ, ਮੈਂ ਤੁਹਾਨੂੰ 22 ਨੇਮ ਸਾਰੇ ਗਿਣਾਏ ਆ ਜੀ, ਤੁਸੀਂ ਇੱਕ ਨਾਮ ਗਿਣਾ ਦਿਓ ਵੀ। ਅਨੂ ਜੀ ਮੈਂ ਤਾਂ ਸਵਾਲ ਤੁਹਾਨੂੰ ਕੀਤਾ ਸੀ, ਆਰਐਸਐਸ ਦਾ ਚੀਫ ਕੋਈ ਬਣਿਆ ਦਲਿਤ? ਮੈਂ ਪੁੱਛਿਆ ਸੀ ਬੀਜੇਪੀ ਨੇ ਕੋਈ ਪ੍ਰਧਾਨ ਮੰਤਰੀ ਦਾ ਚਿਹਰਾ ਦਿੱਤਾ ਦਲਿਤ? ਤੁਸੀਂ ਕੋਈ ਜਵਾਬ ਨਹੀਂ ਦਿੱਤਾ, ਮੈਂ ਤੁਹਾਨੂੰ ਪੁੱਛਿਆ ਬੀਜੇਪੀ ਦਾ ਪ੍ਰਧਾਨ ਕੋਈ ਦਲਿਤ ਨੇ ਦਿੱਤਾ ਕੋਈ? ਚੱਕ ਕੇ ਦੇਖੋ ਕਿ ਅੰਬੇਦਕਰ ਜੀ ਨੇ ਖੁਦ ਆਰਐਸਐਸ ਦਾ ਆਫਿਸ ਵਿਜ਼ਿਟ ਕਰਕੇ ਔਰ ਇੱਕ ਆਰਐਸਐਸ ਦੇ ਬੰਦੇ ਨੂੰ ਜਦੋਂ ਉਹ ਇਲੈਕਸ਼ਨ ਆਫਿਸਰ ਲਗਾਇਆ ਸੀ ਤੇ ਉਹ ਵੀ ਇਹਨਾਂ ਨੇ ਪੜਿਆ ਹੋਣਾ ਕਿ ਉਹ ਇਹਨਾਂ ਨੇ ਵਿੱਚੋਂ ਕਾਂਟਾ ਮਾਰ ਦਿੱਤਾ ਕਿ ਇਹ ਗੱਲ ਅਸੀਂ ਨਹੀਂ ਦੱਸਣੀ। ਠੀਕ ਹੈ ਅਨੂ ਜੀ, ਬੋਧਰਾਮ ਜੀ ਲਾਸਟ ਕਮੈਂਟ ਸਰ ਤੁਹਾਡੇ। ਸਰ ਮੈਂ ਤਾਂ ਗੱਲ ਨਾ ਸਮਝਦਾ, ਦੇਖੋ ਆਕਾ ਗੁਰੂ ਗੋਬਿੰਦ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ 15 ਦੇ ਵਿੱਚ ਔਰ ਕੱਲ ਦਾ ਜੋ ਪਿਛਲੇ ਹਫਤੇ ਦੇ ਇਹਨਾਂ ਦਿਨਾਂ ਦੇ ਵਿੱਚ ਹਾਈ ਕੋਰਟ ਦਾ ਫੈਸਲਾ ਆਇਆ ਸਾਰਾ, ਉਹ ਸਾਰੇ ਕੁਝ ਦੇਖਦੇ ਹੋਏ
अकालियां दा जिहड़ा ग्राफ है दिन दिन डाउन हो जा रहा है। सिर्फ एक ही इहनां ने कार्डर वेख्या सी वी शायद गरीब होण दे करके असीं इहनां नूं भल बना लईए, कोई फर्क नहीं होया इहदे विच होया क्योंकि तुहाडे कित्ते नाल संबंध तां कित्ते तां सही बोल दो यार। बोधराम जी, बोधराम क्लास एक साल तुसीं एक मिंट मैं भुल दो बोलो बोलो तुसीं इहनां ने कहा दिल्ली दे विच, दिल्ली गल पंजाब दी है, असीं मेन अपोजिशन पार्टी है। जिस दिन पहले दिन ही असीं मतलब फूलका साहब बनाए नाल दी नाल साडे दलित वर्ग दे विच समझ माणूके जो असीं डिप्टी मतलब नेता बनाया, उस तो बाद हरपाल सिंह चीमा जी साडे इस वक्त लीडर ऑपोजिशन है जो कैबिनेट की एक ही पोस्ट है वह दलित कोले है। मैं खुद दलित हुंदा होया साडी पार्टी दा चेयरमैन रहा कोर कमेटी दा, सो असीं अपने दलित भरावां नूं भावें सरकार नहीं बनदी असीं पूरा मान सम्मान तुहाडी पार्टी ने और अगले अगे दे वी जो पढ़ो जुड़ो संघर्ष करो पढ़ने के हिसाब के नाल दिल्ली सरकार ने सारे वधिया स्कूल खोले ने ते पंजाब दे विच वी असीं दलित नूं उपर चुकाउणा। बोधराम जी, बोधराम जी, जी जी बोधराम जी, इन्नी टेंशन क्यों लै गए, अकालियां दी सरकार बननी है कोई बीजेपी सवाल तो गलती होंगे पूछ लेना फिर देखो जो पार्टी फैसला करेगी असीं दल चेहरा ने कहा नहीं किंगरा साहब हुण थोड़ा जिहा मैं तुहाडे तों एक टैक्नीकल सवाल लैणा किंगरा साहब सर वोट बैंक किंदे वल जांदा अकाली दल कोई गठजोड़ की तैयारी तो नहीं कर रहा उस गठजोड़ देखते हुए तो नहीं प्लानिंग करता पाया कांग्रेस को यह लगता बी एस पी कोई प्लानिंग करते हो अकाली दल या बीजेपी पोस्ट लाइन करता हो। देखो इस वेले जिहड़ा सियासी माहौल है भारत दे विच उहदे मुताबक इस वर्ग दीआं वोटां किसी के हाथ च नहीं हैगीआं, ये बहुत सियाने है बहुत सुलझे हुए है कोई नहीं कह सकता ना बी एस पी कह सकती कि असीं वोटां इन्हां दीआं पवा लांगे, बीजेपी दल आपके पल्ले कुछ नहीं है, बी एस पी उन्होंने की करना है, काशी राम के नाल सब कुछ खत्म हो गया। सो इस करके जिहड़ा कहना कि इस वर्ग दीआं वोटां किसी के हाथ हैगीआं एक अज्ञानता की कहानी है। दूजी गल जिहड़ी तुसीं कहते हो आप उन्होंने की सर चरणजीत सिंह होरां ने कि असीं धर्मशाला अड्ड बना दीआं, वो यारो धर्मशाला अड्ड बनाउणियां भलाई नहीं है, इन्हां नूं उन्हां धर्मशाला दवार दे जिहड़ियां पहलां बणियां सी। रंगरेटा गुरु का बेटा की रंगरेटा गुरु का ही बेटा सी, अज रंगरेटे थोड़े बेटे नहीं गए धर्मशाला बोलियो ब्राड साहब तुसी पंथक पार्टी घुमाते रहे हो उस तो बाद तो पंजाबी पार्टी भी तुहानू कहिंदे रहे आ तुसी आप मोगे कॉन्फ्रेंस विच अनाउंस करदे हो, सवाल यह हैगा कि पिंडां दे विच जिहड़ियां मंडियां पईआं होईआं गुरुद्वारा साहिबान अलग अलग किंगरा साहब प्लीज़ एक मिनट मैनूं सवाल कर लैंदे सर शमशान घाट वक्त वक्त है कि उन्हां लई अकाली दल कोई कोशिश कर रहा कि वह एक होण एक जुड़ता होवे। सॉरी पहला मैं किंगरा साहब की गल का जवाब दे दिया, किंगरा साहब गल बिल्कुल थोड़ी ठीक है, अज का जोड़ा दौर है वो सारे इको धर्मशाला ही सारे फंक्शन करते हैं, इको जो कोई कम्यूनिटी सेंटर बने नहीं मेरे पिंड नहीं करते, मेरे पिंड नहीं करते। मैं थोड़ी गल ना सहमत हो सकता जी, पर मैं इस माध्यम के जरिए अपने हरेक वर्कर को बेनती करूँगा कि इको थ करन एक जे कि कमी पेशी आप रल मिल के समाज चो ठीक करिए भी एक कुरायत ही है, मन लिया थोड़ी गल। और मैं जी धर्मशाला वक्रिया बनाने की गल की है 70वें दहाके की गल की है जदों हले तक कोई इस बारे सोचता नहीं कि पुलांग पट्टी हौली हौली बराबरता का दौर वध्या एजुकेशन का दौर वध्या तो अज तो मेरा ख्याल कोई फर्क ही नहीं है साढ़े च इस गल का बहुत घटिया। हाँ थोड़ी गल च भी बड़ा वड्डा दम है कि साढ़े पिंडां दे विच भावें वह जनरल कैटागरी के भी वक्रे वक्रे शमशान घाट हो भावें गरीबों के भी वक्रे हो पिरत पई है। पिछे जे अकाल तख्त साहब ने भी यह शुरुआत की और एस जी पी सी ने भी इनिशिएटिव लिया, बहुत सारे पिंड ने गुरुद्वारे तो शमशान घाट इकट्ठे करते हैं जिन्होंने नहीं किए। मैं थोड़े जरिए हथ बन के बेनती करूँगा साढ़े वर्करा तो ला के विरोधी पार्टियां भी सबनों
कि यह जी चीज़ा जिहड़ियां जो बंदा मिट्टी बन गया उदू बाद किहदी मिट्टी है किहदी नहीं है तो कोई फर्क ही नहीं पैना जो अग्नि च ही चला जाना तो इस चीज़ों सानू कटाउणा चाहिए। मानस की जात जिहड़ी है सभे एको पहचान वो मैं तो कई बार गुरबाणी च मेरे तो सही बोली जाती है कि नहीं बोली जाती पर सानू उहदे ते अमल करना चाहिए जो परमात्मा ने गरीब दे घरे पैदा करता अमीर दे पैदा करता अखीर दे विच असीं सारे इंसान है जरूर एक थां ते जड़ रहना चाहिए। अकाली दल दो डिप्टी सीएम दे हक च है जां एक दे ਇਹ ਪਾਰਟੀ ਦੀ ਕੋਰ ਕਮੇਟੀ ਫੈਸਲਾ ਕਰੇਗੀ। ਹਜੇ ਕੀਤਾ ਨਹੀਂ ਫੈਸਲਾ। ਮੈਂ ਤਾਂ ਹੈ ਨਹੀਂ ਜੀ ਕੋਰ ਕਮੇਟੀ ਦਾ ਮੈਂਬਰ, ਮੈਂ ਤੁਹਾਡੇ ਵਰਗਾ। ਸੁਖਵੀਰ ਸਿੰਘ ਬਾਦਲ ਸੀਐਮ ਫੇਸਦਾ ਜਾਂ ਪ੍ਰਕਾਸ਼ ਸਿੰਘ ਬਾਦਲ? ਇਹ ਵੀ ਕੋਰ ਕਮੇਟੀ ਫੈਸਲਾ ਕਰੇਗੀ। ਚਲੋ ਬਹੁਤ ਧੰਨਵਾਦ ਡਾਕਟਰਾਂ ਨੂੰ, ਬੋਧਰਾਮ ਜੀ ਤੁਹਾਡਾ ਬਹੁਤ ਧੰਨਵਾਦ, ਪ੍ਰਿੰਸੀਪਲ ਬੋਧਰਾਮ ਜੀ, ਕਿੰਗਰਾ ਸਾਹਿਬ ਤੁਹਾਡਾ ਬਹੁਤ ਧੰਨਵਾਦ, ਚੰਦ ਸਿੰਘ ਬਰਾੜ ਤੁਹਾਡਾ ਬਹੁਤ ਧੰਨਵਾਦ। ਅੱਜ ਜਿਹੜਾ ਦਿਨ ਸੀਗਾ ਉਸ ਦਿਨ ਦੇ ਮੁਤਾਬਕ ਇਹ ਮੁੱਦਾ ਉੱਠਿਆ ਅਤੇ ਉਸ 'ਤੇ ਅਸੀਂ ਚਰਚਾ ਕੀਤੀ, ਪਰ ਜਿਹੜਾ ਇਹ ਵਰਗ ਹੈ ਜਿਹਦੇ ਬਾਰੇ ਅਸੀਂ ਗੱਲ ਕੀਤੀ ਹੈ ਉਸ ਵਰਗ ਨੂੰ ਇਹ ਮੰਚ ਵਾਰ ਵਾਰ ਤਕੀਦ ਕਰਦਾ ਕਿਤੇ ਵੋਟ ਬੈਂਕ ਹੀ ਨਾ ਬਣ ਜਿਓ, ਆਪਦੇ ਹੱਕਾਂ ਦੀ ਆਵਾਜ਼ ਚੁੱਕਿਓ ਜ਼ਰੂਰ, ਇਹਨਾਂ ਨੂੰ ਪੁੱਛਿਓ ਜਦੋਂ ਵੋਟਾਂ ਲੈਣ ਆਉਣਗੇ ਤੁਹਾਡੇ ਤੋਂ ਕਿ ਤੁਸੀਂ ਅਤੇ ਅਸੀਂ ਰਲ ਕੇ ਇਸ ਸਮਾਜ ਦੇ ਲਈ ਕੀ ਕੀਤਾ ਅਤੇ ਕੀ ਕਰ ਸਕਦੇ ਹਾਂ। ਜਦੋਂ ਤੁਸੀਂ ਸਵਾਲ ਨਹੀਂ ਕਰੋਗੇ ਤਾਂ ਫਿਰ ਸਿਰਫ ਵੋਟ ਬੈਂਕ ਬਣ ਕੇ ਰਹਿ ਜਾਓਗੇ। ਇਹ ਕਾਰਡ ਹੈ ਇਹਨਾਂ ਦੇ ਸਿਰਫ 2022 ਲਈ, 2027 ਲਈ ਵੀ ਹੋ ਸਕਦੇ, 2024 ਲਈ ਵੀ ਹੋ ਸਕਦੇ ਆ, ਪਰ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਆਬਾਦੀ ਹੈ ਅਤੇ ਪੰਜਾਬ ਦੇ ਵਿੱਚ ਇਹ ਚਿੰਤਾ ਵੀ ਸਭ ਤੋਂ ਵੱਡੀ ਹੈ। ਜੇ ਤੁਹਾਡੇ 'ਤੇ ਫੋਕਸ ਹੋਇਆ ਅਤੇ ਇਹ ਫੋਕਸ ਵਧੀਆ ਫੋਕਸ ਹੈ, ਪਰ ਇਸ ਫੋਕਸ ਦੇ ਨਾਲ ਤੁਸੀਂ ਸਿਰਫ ਵੋਟ ਬੈਂਕ ਨਾ ਬਣ ਜਾਓ। ਧਿਆਨ ਰੱਖਿਓ, ਮੈਂ ਵਾਰ ਵਾਰ ਕਹਿ ਰਿਹਾ। ਬਹੁਤ ਧੰਨਵਾਦ।